ਸਾਰੀ ਜ਼ਿੰਦਗੀ ਬਾਪ ਦੇ ਸਾਹਮਣੇ ਉੱਚੀ ਨਾ ਬੋਲਿਆ ਰੇ, ਇਹਦੀ ਮਿਹਨਤ ਲੱਗੀ ਹੋਈ ਏ, ਅੱਜ ਪੁੱਤਰ ਬਾਬਾ ਚੌਧਰੀ ਬਣੇ ਹੋਏ ਨੇ, ਅੱਜ ਜਨਾਜ਼ੇ ਤੇ ਦੁਨੀਆ ਆਈ ਆ, ਅੱਜ ਤੇਰੇ ਅੱਬੇ ਦੇ ਖਤਮ ਤੇ ਦੁਨੀਆ ਆਈ ਆ, ਇਹ ਮਲਕ ਤੇਰੇ ਅੱਬੇ ਦੇ ਸਾਲੇ ਸਵਾਹ ਵਾਸਤੇ ਆਏ ਨੇ, ਅੱਜ ਮਲਕ ਸਾਹਿਬ ਦੁਨੀਆ ਛੱਡ ਗਏ ਨੇ, ਅੱਜ ਪੁੱਤਰਾਂ ਨੇ ਲੰਗਰ ਪਕਾਇਆ, ਅੱਜ ਪੁੱਤਰਾਂ ਨੇ ਖਤਮ ਦਵਾਇਆ, ਆਂਦੇ ਨੇ ਮੌਲਾ ਸਾਡਾ ਅੱਬਾ ਚੰਗੀ ਜ਼ਿੰਦਗੀ ਗੁਜ਼ਾਰ ਕੇ ਟੁਰ ਗਿਆ ਏ, ਸਾਡਾ ਅੱਬਾ ਚੰਗੀ ਜ਼ਿੰਦਗੀ ਗੁਜ਼ਾਰ ਗਿਆ ਏ, ਮੌਲਾ ਹੁਣ ਸਾਡੇ ਵਿਹੜੇ ਅੱਬਾ ਕੋਈ ਨਹੀਂ, ਹੁਣ ਸਾਡੇ ਵਿਹੜੇ ਬਾਪ ਕੋਈ ਨਹੀਂ, ਮਲਕ ਸਾਹਿਬ ਜੇ ਅੱਬੇ ਦੀ ਕਦਰ ਪੁੱਛਣੀ ਆ, ਮੈਂ ਤੈਨੂੰ ਯਤੀਮਾਂ ਦੇ ਵਿਹੜੇ ਤੇ ਲੈ ਜਾਣਾ, ਮੈਂ ਤੈਨੂੰ ਗੁਜਰਾਂ ਵਾਲੇ ਲੈ ਜਾਣਾ, ਮੈਂ ਤੈਨੂੰ ਕਾਲੀ ਸੂਬੇ ਲੈ ਜਾਣਾ, ਯਤੀਮਾਂ ਨੂੰ ਸੀਨੇ ਕੋਈ ਨਹੀਂ ਲਾਉਂਦਾ, ਯਤੀਮਾਂ ਦਾ ਹਾਲ ਕੋਈ ਨਹੀਂ, ਯਤੀਮਾਂ ਨਾਲ ਪਿਆਰ ਕੋਈ ਨਹੀਂ ਕਰਦਾ, ਹਜੇ ਅੱਬਾ ਜ਼ਿੰਦਾ ਹੋਏ, ਇੱਧਰ ਵੇਖਿਓ ਹਜੇ ਬਾਪ ਜ਼ਿੰਦਾ ਹੈ, ਹਜੇ ਅਲਲ ਐਲਾਨ ਕਹਿ ਰਿਹਾ ਵਾਂ, ਹੈ ਜਿੰਨੇ ਮਾਂ ਨੂੰ ਸਤਾਇਆ, ਜੀ ਜੀ ਜੀ, ਜਿੰਨੇ ਮਾਂ ਨੂੰ ਸਤਾਇਆ, ਹੈ ਦਿਲ ਪਿਓ ਦਾ ਦੁਖਾਇਆ, ਹੈ ਜਿੰਨੇ ਮਾਂ ਨੂੰ ਸਤਾਇਆ, ਬਾਬਾ ਜੀ ਬਾਬਾ ਜੀ ਇੱਧਰ ਵੇਖਿਓ, ਜਿੰਨੇ ਮਾਂ ਨੂੰ ਸਤਾਇਆ, ਹੈ ਦਿਲ ਪਿਓ ਦਾ ਦੁਖਾਇਆ, ਇਹਨਾਂ ਦੋਵਾਂ ਨੂੰ ਰੁਲਾਇਆ, ਹੁਣ ਅਰਸ਼ ਹਿਲਾਇਆ, ਪਾੜੀ ਖੋਲ ਕੇ ਕੁਰਾਨ, ਪਾੜੀ ਖੋਲ ਕੇ ਕੁਰਾਨ, ਕਹਿੰਦਾ ਰੱਬ ਰਹਿਮਾਨ, ਪਾੜੀ ਖੋਲ ਕੇ ਕੁਰਾਨ, ਇੱਧਰ ਵੇਖਿਓ, ਪਾੜੀ ਖੋਲ ਕੇ ਕੁਰਾਨ, ਕਹਿੰਦਾ ਰੱਬ ਰਹਿਮਾਨ, ਫਰਮਾਨ ਵੱਖਰਾ, ਸ਼ਾਨ ਸਭ ਦੀ ਏ ਯਾਰੋ ਆਪੋ ਆਪਣੇ ਤੇ ਮਾਪਿਆਂ ਦਾ ਸ਼ਾਨ ਵੱਖਰਾ ਵੱਖਰਾ, ਮਾਪਿਆਂ ਦਾ ਸ਼ਾਨ ਵੱਖਰਾ ਵੱਖਰਾ, ਮਾਪਿਆਂ ਦਾ ਸ਼ਾਨ ਵੱਖਰਾ, ਅੱਲਾ ਦਾ ਕੁਰਾਨ ਕਹਿ ਰਿਹਾ ਏ, ਉਫੀ ਵਾਲਾ ਤਨ ਹਰ ਹੁਮਾ ਵਕੁੱਲਾ ਹੁਮਾ ਕੌਣ ਕਰੀ, ਅੱਲਾ ਦਾ ਕੁਰਾਨ ਕਹਿੰਦਾ ਅੱਬੇ ਨੂੰ ਉਫ ਨਾ ਕਰੀ, ਮਾਂ ਨੂੰ ਉਫ ਨਾ ਕਰੀ, ਅੱਜ ਪੁੱਤਰ ਖਲੋ ਕੇ ਅੱਬੇ ਨੂੰ ਗਾਲਾਂ ਦਿੰਦਾ, ਅੱਜ ਪੁੱਤਰ ਖਲੋ ਕੇ ਅੰਮਾ ਨੂੰ ਝਿੜਕਾਂ ਮਾਰਦਾ, ਆਂਦਾ ਅੱਬਾ ਮੇਰੀ ਬੀਵੀ ਨਾਲ ਗੱਲ ਨਾ ਕਰੀ, ਆਂਦਾ ਅੱਬਾ ਮੇਰੀ ਬੁੱਢੀ ਨਾਲ ਗੱਲ ਨਾ ਕਰੀ, ਮੈਂ ਕਿਹਾ ਕੋਟਲੀ ਆਏ ਮੈਂ ਆ ਲਿਆ, ਮਲਕ ਸਰਵਰ ਦੇ ਅੱਬੇ ਤੇ ਬਹਿਣ ਆ ਲਿਆ, ਖਤਮ ਚ ਆਉਣ ਆ ਲਿਆ, ਅੱਲਾ ਦੀ ਕਸਮ ਉਠਾ ਕੇ ਆਉਣਾ ਵਾ, ਇਹਨਾਂ ਬੀਵੀਆਂ ਨੇ ਤੇਰੇ ਤੇ ਰਾਜ਼ੀ ਨਹੀਂ ਆਉਣਾ, ਇਹਨਾਂ ਬੁੱਢੀਆਂ ਨੇ ਤੇਰੇ ਤੇ ਰਾਜ਼ੀ ਨਹੀਂ ਆਉਣਾ, ਕਿਤੇ ਬੀਵੀ ਪਿੱਛੇ ਲੱਗ ਗਏ, ਕਿਤੇ ਅੱਬਾ ਨਾਰਾਜ਼ ਨਾ ਕਰ ਲਵੀਂ, ਕਿਤੇ ਬੀਵੀ ਪਿੱਛੇ ਲੱਗ ਗਏ, ਕਿਤੇ ਬਾਪ ਨਾਰਾਜ਼ ਨਾ ਕਰ ਲਈ, ਮੇਰੇ ਨਬੀ ਨੇ ਫਰਮਾਇਆ ਹੈ, ਜਿਹਦੇ ਤੇ ਬਾਪ ਰਾਜ਼ੀ ਹੈ ਉਹਦੇ ਤੇ ਰੱਬ ਰਾਜ਼ੀ ਹੈ, ਹਜੇ ਬਾਬੇ ਅਮਾਨ ਮਰਹੂਮ ਦੇ ਖਤਮ ਚ ਬਹਿ ਗਏ, ਹਲਲ ਇਲਾਨ ਸੁਲਤਾਨੀ ਕਹਿ ਰਿਹਾ ਏ, ਮੀਆਂ ਮੁਹੰਮਦ ਬਖਸ਼ ਨੇ ਕਲਮ ਉਠਾਈ ਏ, ਰੋਮੀ ਕਸ਼ਮੀਰ ਬੋਲਿਆ ਏ, ਮੀਆਂ ਸਾਹਿਬ ਆਂਦੇ ਨੇ ਬਾਪ ਮਰਹੇ ਤੇ ਸਿਰ ਨੇ
ਹੱਥਾਂ ਵੀਰ ਮਰੈ ਕੰਡੈ ਖਾਲੀ ਹੈ ਪਾਪ ਮਰੈ ਤੇ ਮਲਕ ਸਾਹਿਬ ਪਾਪ ਮਰੈ ਤੇ ਹੈ ਸਿਰਨ ਹੱਥਾਂ ਵੀਰ ਮਰੈ ਆਏ ਹਾਏ ਹੱਥਾਂ ਵੀਰ ਮਰੈ ਕੰਡੈ ਖਾਲੀ ਹੈ ਮਾਵਾਂ ਬਾਜੈ ਹੈ ਸਜਣਾ ਮਾਵਾਂ ਬਾਜੈ ਮਹ ਮਦ ਬਖਸ਼ਾ ਤੇ ਕੌਣ ਕਰੇ ਵਾਲੀ ਆਏ ਹਾਏ ਹੈ ਮਾਮਾ ਬਾਜੈ ਹੈ ਮਾਮਾ ਬਾਜੈ ਮਹ ਮਦ ਬਖਸ਼ਾ ਹੈ ਕੌਣ ਕਰੇ ਰੱਖੇ ਵਾਲੀ ਮੇਰੇ ਨਬੀ ਨੇ ਫਰਮਾਇਆ ਆਪਣੇ ਅੱਬੇ ਦੇ ਸਾਹਮਣੇ ਉਫਨਾ ਕਰਿਆ ਰੇ ਆਪਣੇ ਅੱਬੇ ਦਾ ਦਿਲ ਨਾ ਦੁਖਾਇਆ ਰੇ ਆਪਣੇ ਅੱਬੇ ਨੂੰ ਜ਼ਲੀਲ ਨਾ ਕਰਿਆ ਰੇ ਅੱਜ ਸਾਰੇ ਮਲਕਾਂ ਦੇ ਸਾਹਮਣੇ ਹਲਲ ਇਲਾਨ ਕਹਿ ਰਿਹਾ ਆਪਣੇ ਅੱਬੇ ਨੂੰ ਰਾਜ਼ੀ ਕਰ ਲਿਆ ਰੇ ਆਪਣੇ ਬਾਪ ਦੇ ਪੈਰ ਚੁੰਮ ਲਿਆ ਰੇ ਆਪਣੇ ਅੱਬੇ ਦੀ ਦਾੜੀ ਚੁੰਮ ਲਿਆ ਰੇ ਆਪਣੇ ਅੱਬੇ ਦੇ ਹੱਥ ਚੁੰਮ ਲਿਆ ਰੇ ਇਹ ਜ਼ਮੀਨਾਂ ਤੇਰੇ ਨਾਂ ਲਵਾ ਕੇ ਗਿਆ ਏ ਇਹ ਦੁਕਾਨਾਂ ਤੈਨੂੰ ਦੇ ਕੇ ਗਿਆ ਏ ਇਹ ਮਕਾਨ ਤੈਨੂੰ ਦੇ ਕੇ ਗਿਆ ਏ ਅੱਜ ਪੁੱਤਰ ਆਂਦਾ ਅੱਬਾ ਤੂੰ ਕਮਾਇਆ ਕੀ ਏ ਅੱਜ ਪੁੱਤਰ ਆਂਦਾ ਅੱਬਾ ਤੂੰ ਦਿੱਤਾ ਕੀ ਏ ਆਪਾ ਤੂੰ ਬਣਾਇਆ ਕੀ ਏ ਮੈਂ ਕਿਹਾ ਚੱਲਿਆ ਨਾ ਨਾ ਸਾਰੀ ਜ਼ਿੰਦਗੀ ਮਿਹਨਤਾਂ ਕਰਦਾ ਰਿਹਾ ਸਾਰੀ ਜ਼ਿੰਦਗੀ ਮੁਸ਼ਕਤਾਂ ਕਰਦਾ ਰਿਹਾ ਸਾਰੀ ਜ਼ਿੰਦਗੀ ਮਿਹਨਤ ਕੀਤੀ ਹੈ ਅੱਜ ਪੁੱਤਰ ਜਵਾਨ ਹੋ ਗਏ ਨੇ ਆਓ ਮਲਕ ਸਾਹਿਬ ਜੁਮਲੇ ਸੁਣਿਆ ਰਹੇ ਇਸ ਸਾਲੇ ਸਵਾਬ ਦੀ ਮਹਿਫਲ ਦੇ ਅੰਦਰ ਤਸ਼ਰੀਫ ਫਰਮਾਵਾਂ ਦਸਵੇਂ ਸ਼ਰੀਫ ਦਾ ਖਤਮੇ ਪਾ ਕੇ ਜਨਾਬੇ ਹਾਜੀ ਗੁਲਾਮ ਹੈਦਰ ਅਵਾਨ ਮਰਹੂਮ ਉਹਨਾਂ ਦੇ ਬੇਟੇ ਮਲਕ ਇਰਫਾਨ ਅਵਾਨ ਸਾਹਿਬ ਮਲਕ ਸਿਕੰਦਰ ਅਵਾਨ ਸਾਹਿਬ ਮਲਕ ਗੁਲਾਮ ਮੁਸਤਫਾ ਅਵਾਨ ਸਾਹਿਬ ਮਲਕ ਸਫਿਆਨ ਅਵਾਨ ਸਾਹਿਬ ਮਲਕ ਸਰਵਰ ਅਵਾਨ ਸਾਹਿਬ ਮਲਕ ਅਖਤਰ ਅਵਾਨ ਸਾਹਿਬ ਮਲਕ ਨਦੀਮ ਅਵਾਨ ਸਾਹਿਬ ਮਲਕ ਗੁਲਫਾਮ ਅਵਾਨ ਸਾਹਿਬ ਮਾਸ਼ਾਅੱਲਾ ਅੱਠ ਬੇਟੇ ਨੇ ਮਾਸ਼ਾਅੱਲਾ ਤਾਂ ਕਹਿ ਲਓ ਯਾਰ ਜਿਹੜੇ ਬਜ਼ੁਰਗ ਦੁਨੀਆ ਤੋਂ ਗਏ ਨੇ ਅੱਠ ਬੇਟੇ ਦੁਨੀਆ 'ਤੇ ਛੱਡ ਕੇ ਗਏ ਨੇ ਔਰ ਮਾਸ਼ਾਅੱਲਾ ਅੱਜ ਉਹਨਾਂ ਦੇ ਬੇਟਿਆਂ ਨੇ ਸਾਰਿਆਂ ਨੇ ਅੱਠਾਂ ਬੇਟਿਆਂ ਨੇ ਅੱਜ ਦੀ ਇਹ ਸਾਲੇ ਸਵਾਬ ਦੀ ਮਹਿਫਲ ਸਜਾਈ ਔਰ ਯਕੀਨਨ ਇਹਨਾਂ ਨੇ ਆਪਣੇ ਵਾਲਦ ਸਾਹਿਬ ਦੇ ਨਾਲ ਮੁਹੱਬਤ ਦਾ ਇਜ਼ਹਾਰ ਕਰਦਿਆਂ ਹੋਇਆਂ ਕੋਈ ਕਮੀ ਕੋਈ ਕਸਰ ਨਹੀਂ ਛੱਡੀ ਮੈਨੂੰ ਮਲਕ ਸਰਵਰ ਸਾਹਿਬ ਕਹਿ ਰਹੇ ਸਨ ਕਿ ਸਾਡੇ ਇਲਾਕੇ ਦੇ ਅੰਦਰ ਐਡਾ ਜਨਾਜ਼ਾ ਕਿਸੇ ਦਾ ਨਹੀਂ ਹੋਇਆ ਕਿ ਜਿੰਨਾ ਇਹਨਾਂ ਦੇ ਵਾਲਦ ਸਾਹਿਬ ਦਾ ਹੋਇਆ ਅਤੇ ਮਾਸ਼ਾਅੱਲਾ ਇਹ ਬੜੀ ਬਾਤ ਹੁੰਦੀ ਹੈ ਬਾਬਾ ਜੀ ਇਹ ਜਨਾਜ਼ੇ ਵੱਡੇ ਐਵੇਂ ਨਹੀਂ ਹੁੰਦੇ ਇਹ ਮੇਰੀ ਗੱਲ ਯਾਦ ਰੱਖਿਓ ਸਾਹਮਣੇ ਇਹਨਾਂ ਦੇ ਬੇਟੇ ਮਲਕ ਸਾਹਿਬ ਬੈਠੇ ਨੇ ਸਰਵਰ ਸਾਹਿਬ ਬੈਠੇ ਨੇ ਇਹਨਾਂ ਦੇ ਵੱਡੇ ਭਾਈ ਸਾਰੇ ਬੈਠੇ ਬਾਬਾ ਜੀ ਹਮੇਸ਼ਾ ਇੱਕ ਚੀਜ਼ ਯਾਦ ਰੱਖਿਆ ਜੇ ਜਿਹਦਾ ਤਲਕ ਅੱਛਾ ਹੋਵੇ ਜਿਹਦਾ ਤਲਕ ਅੱਛਾ ਹੋਵੇ ਜਿਹਦਾ ਰਹਿਣ ਸਹਿਣ ਅੱਛਾ ਹੋਵੇ
ਲੋਕ ਉਹਦੇ ਜਨਾਜ਼ੇ ਤੇ ਆਉਂਦੇ ਨੇ, ਲੋਕ ਪੈਸਾ ਵੇਖ ਕੇ ਨਹੀਂ ਆਉਂਦੇ। ਇਹ ਮੇਰੀ ਗੱਲ ਯਾਦ ਰੱਖਿਓ, ਪੂਰੇ ਪਾਕਿਸਤਾਨ 'ਚ ਸਾਡਾ ਜਾਣ ਆਣ ਹੈ। ਅਸੀਂ ਵੇਖਦੇ ਹਾਂ ਬੜੇ ਬੜੇ ਅਮੀਰ ਲੋਕ ਨੇ ਜਨਾਜ਼ੇ ਦੇ 40 ਬੰਦੇ ਆਏ ਨੇ ਸ਼ਹਿਰਾਂ ਦੇ ਵਿੱਚ, ਕੋਠੀਆਂ ਦੇ ਮਾਲਕ ਨੇ ਜਨਾਜ਼ੇ ਦੇ 50 ਬੰਦੇ ਆਏ ਨੇ। ਇਹ ਪਿੰਡਾਂ ਥਾਵਾਂ ਦੇ ਅੰਦਰ ਬੜਾ ਸਲੂਕ ਹੈ ਔਰ ਪਿੰਡਾਂ ਥਾਵਾਂ ਦੇ ਅੰਦਰ ਇਹ ਚੀਜ਼ ਪਾਈ ਜਾ ਰਹੀ ਹੈ ਕਿ ਅਸੀਂ ਇੱਕ ਦੂਜੇ ਦੀਆਂ ਜਨਾਜ਼ਿਆਂ 'ਤੇ ਵੀ ਜਾਂਦੇ ਹਾਂ, ਇੱਕ ਦੂਜੇ ਦੀਆਂ ਖਤਮਾਂ 'ਤੇ ਵੀ ਜਾਂਦੇ ਹਾਂ। ਕਿਉਂ ਮਲਕ ਸਾਹਿਬ, ਅੱਜ ਤੁਸੀਂ ਕਿਸੇ ਦੇ ਜਨਾਜ਼ੇ 'ਤੇ ਜਾਓਗੇ ਅਤੇ ਕੱਲ੍ਹ ਨੂੰ ਕੋਈ ਤੁਹਾਡੇ ਜਨਾਜ਼ੇ 'ਤੇ ਮੇਰੇ ਜਨਾਜ਼ੇ 'ਤੇ ਵੀ ਆਏਗਾ, ਅਤੇ ਜੇ ਘਰ ਹੀ ਬੈਠਿਆ ਰਹਿਣਾ, ਜਾਣਾ ਹੀ ਨਹੀਂ। ਮੈਨੂੰ ਮਲਕ ਸਾਹਿਬ ਕਹਿ ਰਹੇ ਸਨ ਕਿ ਸਾਡੇ ਵਾਲਿਦ ਸਾਹਿਬ ਮਾਸ਼ਾਅੱਲਾ 100 ਸਾਲ ਦੇ ਕਰੀਬ ਉਮਰ ਸੀ, ਥੋੜ੍ਹੀ ਉਮਰ ਨਹੀਂ, 100 ਸਾਲ ਦੇ ਕਰੀਬ ਉਮਰ। ਅਤੇ ਫਿਰ ਬਜ਼ੁਰਗਾਂ ਦੀ ਇਹ ਖਸੂਸੀਅਤ ਸੀ ਕਿ ਜਿੱਥੇ ਵੀ ਲੜਾਈ ਹੋਣੀ, ਕੋਈ ਬੰਦਾ ਨਾਰਾਜ਼ ਹੋਇਆ ਹੋਣਾ ਨਾ, ਅਤੇ ਬਜ਼ੁਰਗਾਂ ਨੇ ਉਹਨਾਂ ਦੇ ਘਰ ਟੁਰ ਜਾਣਾ ਅਤੇ ਜਾ ਕੇ ਆਖਣਾ ਵੀ ਪੁੱਤਰ ਸੁਲਾ ਕਰੋ, ਕੀ ਕਰੋ। ਇਹ ਬੜੀ ਵੱਡੀ ਚੀਜ਼ ਹੈ। ਅੱਜ ਕੱਲ੍ਹ ਦੇ ਦੌਰ ਦੇ ਅੰਦਰ ਮਲਕ ਸਾਹਿਬ ਲੜਾਉਣ ਵਾਲੇ ਜ਼ਿਆਦਾ ਨੇ, ਸੁਲਾ ਕਰਵਾਉਣ ਵਾਲੇ ਥੋੜ੍ਹੇ ਨੇ। ਕਈ ਵਾਰੀ ਸੁਲਾ ਹੁੰਦੀ ਵੀ ਹੋਵੇ ਨਾ, ਬਰਿਆ ਵਿੱਚ ਸੁਲਾ ਹੁੰਦੀ ਵੀ ਹੋਵੇ ਅਤੇ ਫਿਰ ਵੀ ਬੰਦੇ ਲੜਾਈ ਲਵਾ ਛੱਡਦੇ ਨੇ ਇੱਕ ਗੱਲ ਕਰਕੇ। ਇਸ ਵਾਸਤੇ ਖੁਸ਼ ਨਸੀਬ ਉਹ ਬੰਦਾ ਚੰਗੀ ਜ਼ਿੰਦਗੀ ਗੁਜ਼ਾਰ ਕੇ ਬਜ਼ੁਰਗ ਤੁਰ ਗਏ ਨੇ, ਚੰਗੀ ਜ਼ਿੰਦਗੀ, ਇੰਝ ਦੀ ਜ਼ਿੰਦਗੀ ਅੱਲਾ ਸਭ ਨੂੰ ਨਸੀਬ ਕਰੇ, ਇੰਝ ਦੀ ਜ਼ਿੰਦਗੀ ਜਿਵੇਂ ਦੀ ਉਹ ਜ਼ਿੰਦਗੀ ਗੁਜ਼ਾਰ ਕੇ ਗਏ ਨੇ, ਅੱਲਾ ਪਾਕ ਉਹਨਾਂ ਦੀ ਕਾਮਲ ਬਖਸ਼ਿਸ਼ ਓ ਮਗਫਰਤ ਫਰਮਾਏ। ਮੈਂ ਬਿਲਾ ਤਮਹੀਦ ਆਪਣੀ ਗੁਫਤਗੂ ਦਾ ਆਗਾਜ਼ ਕਰਨ ਵਾਲਾ, ਅੱਜ ਬਾਪ ਦੀ ਸ਼ਾਨ ਦੇ ਹਵਾਲੇ ਦੇ ਨਾਲ ਚੰਦ ਬਾਤਾਂ ਮੈਂ ਤੁਹਾਡੇ ਸਾਹਮਣੇ ਰੱਖਣੀਆਂ ਨੇ। ਇਹ ਵੀਡੀਓ ਬਣ ਰਹੀ ਹੈ ਵਜਦਾਨ ਸਾਊਂਡ ਸਿਸਟਮ ਸਿਆਲਕੋਟ ਤੋਂ ਚੱਲ ਕੇ ਆਇਆ। ਇਹ ਸੁਬਾ ਹੀ ਇਹ ਬਿਆਨ ਯੂਟਿਊਬ 'ਤੇ, ਫੇਸਬੁੱਕ 'ਤੇ ਅਪਲੋਡ ਹੋ ਜਾਣਾ ਅਤੇ ਮੈਂ ਨਾ ਵੀ ਜਿੱਥੇ ਪੂਰੀ ਦੁਨੀਆ 'ਤੇ ਜਾਵੇ ਅਤੇ ਪਤਾ ਲੱਗੇ ਵੀ ਮਲਕ ਸਾਹਿਬ ਸਨ ਔਰ ਆਪਣੇ ਵਾਲਦ ਸਾਹਿਬ ਦੇ ਸਾਲੇ ਸੁਭਾਅ ਵਾਸਤੇ ਇਹ ਸਾਰਾ ਇੰਤਜ਼ਾਮ, ਲੰਗਰ ਪਕਾਇਆ, ਖਰਚ ਕੀਤਾ, ਤੁਹਾਨੂੰ ਬੁਲਾਇਆ, ਮੈਨੂੰ ਬੁਲਾਇਆ, ਇਸ ਵਾਸਤੇ ਕਿ ਸਾਰੀ ਜ਼ਿੰਦਗੀ ਬਾਪ ਪੁੱਤਰਾਂ ਵਾਸਤੇ ਕਰਦਾ ਰਿਹਾ, ਹੁਣ ਪੁੱਤਰਾਂ ਦਾ ਹੱਕ ਬਣਦਾ ਕਿ ਉਹ ਆਪੇ ਵਾਸਤੇ ਕਰਨ ਕਿ ਨਹੀਂ ਬਣਦਾ। ਹੁਣ ਪੁੱਤਰਾਂ ਦਾ ਹੱਕ ਬਣਦਾ ਕਿ ਉਹ ਆਪੇ ਵਾਸਤੇ ਕਰਨ, ਦੁਆ ਕਰਨ, ਉਹਨਾਂ ਵਾਸਤੇ ਸਾਲੇ ਸਵਾਬ ਕਰਨ, ਉਹਨਾਂ ਵਾਸਤੇ ਉਹਨਾਂ ਦੀ ਕਬਰ 'ਤੇ ਜਾ ਕੇ ਦੁਆ ਕਰਨ, ਉਹਨਾਂ ਵਾਸਤੇ ਸਦਕਾ ਜਾਰੀਆ ਕਰਨ। ਰੱਬੇ ਕਾਬਾ ਦੀ ਇੱਜ਼ਤ ਦੀ ਕਸਮ ਹੈ ਮਲਕ ਸਾਹਿਬ, ਖੁਸ਼ ਨਸੀਬ ਉਹ ਬਾਪ ਹੁੰਦਾ ਜੇ ਜਿਹਦੇ ਪਿੱਛੇ ਕੋਈ ਦੁਆ ਕਰੇ, ਜਿਹਦੇ ਪਿੱਛੇ ਕੋਈ ਆਮੀਨ ਕਹਿਣ ਵਾਲਾ ਹੋਵੇ, ਜਿਹਦੇ ਪਿੱਛੇ ਕੋਈ ਕੁਰਾਨ ਪੜ੍ਹਨ ਵਾਲਾ ਹੋਵੇ। ਅੱਲਾ ਕੁਰਾਨ ਪਾਕ ਦੇ ਅੰਦਰ ਐਲਾਨ ਫਰਮਾ ਰਿਹਾ, ਰੱਬਨਾ ਗਫਿਰ ਲੀ ਵਲੀ ਵਾਲਿਦਈਆ ਵਲਿਲ ਮੁਮਿਨੀਨਾ ਯੌਮਾ ਯਕੂਮੁਲ ਹਿਸਾਬ। ਅੱਲਾ ਨਮਾਜ਼ ਵਿੱਚ ਬਿਠਾ ਕੇ ਆਂਦਾ ਦੁਆ ਮੰਗੋ। ਮੈਂ ਕਿਹਾ ਯਾ ਅੱਲਾ ਕਿਹਦੇ ਵਾਸਤੇ? ਇਹ ਸਾਰੀ ਦੁਨੀਆ ਵੇਖਣਾ ਪ੍ਰੋਗਰਾਮ, ਤੇ ਮੈਂ ਚਾਹਨਾ ਵਾਂ ਕਿ ਜਿੱਥੇ ਵੀ ਆਵਾਜ਼ ਆਵੇ, ਜੇ ਕੋਈ ਬਾਪ ਦਾ ਨਾ ਫਰਮਾਨ ਹੋਵੇ ਤੇ ਬਾਪ ਕੋਲੋਂ ਮਾਫੀ ਮੰਗ ਲੇ, ਕੋਈ ਮਾਂ ਦਾ ਨਾ ਫਰਮਾਨ ਹੋਵੇ ਤੇ ਮਾਂ ਕੋਲੋਂ ਮਾਫੀ ਮੰਗ ਲੇ। ਚੱਲਿਆ ਇਹ ਕੋਠੀਆਂ, ਗੱਡੀਆਂ, ਜ਼ਮੀਨਾਂ, ਦੁਕਾਨਾਂ, ਇਹ ਸਭ ਕੁਝ ਪਿਓ ਦੀ ਬਦੌਲਤ ਬਣੀਆਂ ਨੇ। ਅੱਜ ਦੁਕਾਨਾਂ ਬਣਾਈਆਂ, ਮਸ਼ੀਨਾਂ ਬਣਾਈਆਂ ਤੇ ਅੱਬੇ ਦੀ ਵਜ੍ਹਾ ਤੋਂ ਬਣੀਆਂ ਨੇ। ਬਾਪ ਦੀ ਮਿਹਨਤ ਲੱਗੀ ਏ, ਬਾਪ ਦੀ ਕੋਸ਼ਿਸ਼ ਲੱਗੀ ਹੋਈ ਏ, ਬਾਪ ਦੀ ਮਿਹਨਤ ਲੱਗੀ ਹੋਈ ਏ। ਤਾਂਹੀਓ ਰੋਮੀਏ ਕਸ਼ਮੀਰ ਖੜੀ ਦੇ ਤਾਜਦਾਰ ਮੀਆਂ ਮੁਹੰਮਦ ਬਖਸ਼ ਰਹਿਮਤੁੱਲਾ ਅਲੈਹ ਨੇ ਕਲਮ ਉਠਾਈ। ਮਲਕ ਸਾਹਿਬ ਜੁਮਲਾ ਮੈਂ ਦੇਣ ਲਗਾ, ਤੇਰੇ ਸੀਨੇ ਤੇ ਨਕਸ਼ ਕਰ ਜਾਏਗਾ ਸੁਲਤਾਨੀ। ਅੱਲਾ ਦੀ ਇੱਜ਼ਤ ਦੀ ਕਸਮ ਹੈ, ਬਾਪ ਬਾਪ ਹੀ ਹੁੰਦਾ, ਬਾਪ ਵਰਗਾ ਸਾਇਆ ਕੋਈ ਨਹੀਂ, ਬਾਪ ਵਰਗਾ ਰਿਸ਼ਤਾ ਕੋਈ ਨਹੀਂ, ਬਾਪ ਵਰਗੀ ਨਿਮਤ ਕੋਈ ਨਹੀਂ। ਤਾਂਹੀਓ ਤੇ ਰੋਮੀਏ ਕਸ਼ਮੀਰ ਮੀਆਂ ਮੁਹੰਮਦ ਬਖਸ਼ ਰਹਿਮਤੁੱਲਾ ਅਲੈਹ ਨੇ ਕਲਮ ਉਠਾਈ। ਮੀਆਂ ਸਾਹਿਬ ਫਰਮਾਨੇ ਨੇ ਸਦਾ ਨਾ ਬਾਗੀ ਬੋਲੇ
ਸਦਾ ਨਾ ਬਾਗੇ ਬਹਾਰੇ ਹੈ ਸਦਾ ਨਾ ਮਹਾਬੇ ਕੋਠਲੀ ਆਮਾ ਵਿੱਚ ਬੈਣ ਵਾਲਿਆ ਹਜੇ ਮਲਕਰ ਸਰਵਰ ਸਾਹ ਹਜੇ ਅੱਲਾ ਦੀ ਕਸਮ ਬਾਪ ਟੁਰ ਗਿਆ ਏ ਅੱਲਾ ਦੀ ਇੱਜ਼ਤ ਦੀ ਕਸਮ ਉਠਾ ਗਿਆ ਨਾ ਅੱਜ ਸੀਨੇ ਲਾਣ ਵਾਲਾ ਕੋਈ ਨਹੀਂ ਅੱਜ ਪਿਆਰ ਕਰਨ ਵਾਲਾ ਕੋਈ ਨਹੀਂ ਅੱਜ ਮੱਥੇ ਚੁੰਮਣ ਵਾਲਾ ਕੋਈ ਨਹੀਂ ਅੱਜ ਅੱਠ ਪੁੱਤਰ ਛੱਡ ਕੇ ਗਿਆ ਏ ਅੱਜ ਸਾਰੇ ਪੁੱਤਰ ਰੋਂਦੇ ਹੋਣੇ ਨਹੀਂ ਹੋਏ ਅੱਪੇ ਦੀ ਮਈਆ ਤੇ ਰੋਂਦੇ ਹੋਣੇ ਨਹੀਂ ਆਪਣੇ ਅੱਪੇ ਦੇ ਜਨਾਜ਼ੇ ਨੂੰ ਕੰਧੇ ਦਿੰਦੇ ਹੋਣੇ ਨਹੀਂ ਨਾਲੇ ਰੋਂਦੇ ਆਉਣੇ ਨੇ ਹੰਦੇ ਆਉਣੇ ਨੇ ਮੌਲਾ ਸਾਡਾ ਬਾਪ ਦੁਨੀਆ ਛੱਡ ਗਿਆ ਜੀ ਜੀ ਸਾਡਾ ਅੱਬਾ ਦੁਨੀਆ ਛੱਡ ਗਿਆ ਇਹਨੇ ਦੁਕਾਨਾਂ ਬਣਾਈਆਂ ਤੇ ਪੁੱਤਰਾਂ ਵਾਸਤੇ ਇਹਨੇ ਜ਼ਮੀਨਾਂ ਬਣਾਈਆਂ ਤੇ ਪੁੱਤਰਾਂ ਵਾਸਤੇ ਇਹਨੇ ਕੋਠੀਆਂ ਬਣਾਈਆਂ ਤੇ ਪੁੱਤਰਾਂ ਵਾਸਤੇ ਅੱਲਾ ਦੀ ਕਸਮ ਹੈ ਬਾਪ ਬਾਪ ਆਉਂਦਾ ਜੇ ਬਾਪ ਬਾਪ ਆਉਂਦਾ ਜੇ ਹੈ ਬਾਪ ਤੂੰ ਵੱਡਾ ਰਿਸ਼ਤਾ ਕੋਈ ਨਹੀਂ ਅੱਬੇ ਤੂੰ ਆਲਾ ਰਿਸ਼ਤਾ ਕੋਈ ਨਹੀਂ ਕਦੀ ਬਾਪ ਨੂੰ ਗਾਲੀ ਨਾ ਦਿਆ ਰੇ ਕਦੀ ਬਾਪ ਨੂੰ ਛਿੜਕ ਨਾ ਮਾਰਿਆ ਰੇ ਕਦੀ ਬਾਪ ਨੂੰ ਦਾਬਾ ਨਾ ਮਾਰਿਆ ਨਹੀਂ ਇਹਨੇ ਸਾਰੀ ਜ਼ਿੰਦਗੀ ਤੇਰੇ ਪਿੱਛੇ ਲਾਈ ਮਲਕ ਸਾਹਿਬ ਜੁਮਲੇ ਸੁਣੇ ਜੇ ਇਹਨੇ ਸਾਰੀ ਜ਼ਿੰਦਗੀ ਤੇਰੇ ਪਿੱਛੇ ਲਾਈ ਹੈ ਇਹਨੇ ਮਿਹਨਤਾਂ ਕੀਤੀਆਂ ਨੇ ਅੱਜ ਅੱਠ ਪੁੱਤਰ ਜਵਾਨ ਹੋ ਗਏ ਨੇ ਅੱਜ ਅੱਠ ਪੁੱਤਰ ਵੱਡੇ ਹੋ ਗਏ ਨੇ ਮਲਕ ਸਾਹਿਬ ਅੱਲਾ ਦੀ ਕਸਮ ਕਦੀ ਬੀਵੀ ਪਿੱਛੇ ਲੱਗ ਗਏ ਕਦੀ ਬਾਪ ਨੂੰ ਚਿੜਕ ਨਾ ਮਾਰਿਆ ਰੇ ਕਦੀ ਬੀਵੀ ਪਿੱਛੇ ਲੱਗ ਗਏ ਕਦੀ ਅੱਬੇ ਨੂੰ ਤਾਨਾ ਨਾ ਮਾਰਿਆ ਰੇ ਇਹਦੀਆਂ ਹੱਡੀਆਂ ਟੁੱਟ ਗਈਆਂ ਨੇ ਇਹਦਾ ਜਿਸਮ ਕਮਜ਼ੋਰ ਹੋ ਗਿਆ ਵੇ ਅੱਜ ਪੁੱਤਰ ਮਲਕ ਬਣ ਗਏ ਨੇ ਅੱਜ ਪੁੱਤਰ ਚੌਧਰੀ ਬਣ ਗਏ ਨੇ ਅੱਜ ਬਾਪ ਦੇ ਸਾਹਮਣੇ ਖਲੋ ਗਿਆ ਏ ਆਂਦਾ ਅੱਬਾ ਮੇਰੀ ਬੀਵੀ ਨਾਲ ਗੱਲ ਨਾ ਕਰੀ ਆਂਦਾ ਅੱਬਾ ਮੇਰੇ ਬੱਚਿਆਂ ਨਾਲ ਗੱਲ ਨਾ ਕਰੀ ਅੱਲਾ ਦੀ ਇੱਜ਼ਤ ਦੀ ਕਸਮ ਮਲਕ ਸਾਹਿਬ ਜੁਮਲੇ ਸੁਣਿਆ ਨੇ ਹਲ ਹਲ ਐਲਾਨ ਸੁਲਤਾਨੀ ਕਹਿ ਰਿਹਾ ਏ ਹੈ ਦੁਨੀਆ ਰੁਸਦੀ ਏ ਤੇ ਰੁਸ ਜਾਏ ਕਦੀ ਪਿਓ ਨਾ ਰੁਸਣ ਦਿਆ ਜੇ ਕਦੀ ਅੱਬਾ ਨਾ ਰੁਸਣ ਦਿਆ ਰੇ ਹੈ ਚਿੱਟੀ ਦਾੜੀ ਵਾਲਾ ਬਾਬੇ ਨੂੰ ਰੋ ਨਾ ਦਿਆ ਰੇ ਮੇਰੇ ਨਬੀ ਨੇ ਫਰਮਾਇਆ ਸਹਾਬਾ ਇੱਧਰ ਵੇਖਿਓ ਮੇਰੇ ਨਬੀ ਨੇ ਫਰਮਾਇਆ ਸਹਾਬਾ ਜੀ ਆਕਾ ਹੁਕਮ ਆਵੇ ਫਰਮਾਇਆ ਜਿਹਦੇ ਤੇ ਬਾਪ ਰਾਜ਼ੀ ਹੈ ਮਲਕ ਸਰਵਰ ਸਾਹਿਬ ਉਹਦੇ ਤੇ ਰੱਬ ਰਾਜ਼ੀ ਆ ਹੈ ਬੜੀਆਂ ਖਿਦਮਤਾਂ ਕਰ ਗਿਆ ਹੈ ਬੜੀਆਂ ਸੇਵਾ ਕਰ ਗਿਆ ਹੈ ਹਜੇ ਬਾਪ ਕਬਰਾਂ 'ਚ ਡੇਰੇ ਲਾ ਲੈਣੇ ਹਜੇ ਬਾਪ ਪਿੰਡ ਛੱਡ ਗਿਆ ਹੈ ਹਜੇ ਬਾਪ ਕਬਰਸਤਾਨ ਟੁਰ ਗਿਆ ਹੈ ਹਾਏ ਅੱਲਾ ਦੀ ਕਸਮ ਹੈ ਮਲਕ ਸਾਹਿਬ ਜੁਮਲੇ ਜ਼ਾਇਆ ਨਾ ਕਰਿਆ ਜੇ ਹਾਜੀ ਅੱਬਾ ਜ਼ਿੰਦਾ ਹੈ ਹਾਜੀ ਅੱਬੇ ਨੂੰ ਸੀਨੇ ਲਾ ਲਈ ਹਾਜੀ ਅੱਬੇ ਦੇ ਹੱਥ ਚੁੰਮ ਲਈ ਹਾਜੀ ਅੱਬੇ ਦੇ ਬਹਿਰ ਚੁੰਮ ਲਈ ਹੋਏ ਪਿਓ ਤੂੰ ਬਗੈਰ ਰੌਣਕਾਂ ਕੋਈ ਨਹੀਂ ਹੋਏ ਅੱਬੇ ਤੂੰ ਬਗੈਰ ਬਹਾਰਾਂ ਕੋਈ ਨਹੀਂ ਹੋਏ ਅੱਬੇ ਤੂੰ ਬਗੈਰ ਬਰਕਤਾਂ ਕੋਈ ਨਹੀਂ ਮੇਰੇ ਨਬੀ ਨੇ ਫਰਮਾਇਆ ਸਹਾਬਾ ਆਏ ਹਾਏ ਬਹਿ ਜਾ ਬੱਚਿਆ ਬਹਿ ਜਾ ਥੱਲੇ ਮੇਰੇ ਨਬੀ ਨੇ ਫਰਮਾਇਆ ਸਹਾਬਾ ਜੀਆਂ ਤਾਂ ਹੁਕਮ ਆਵੇ ਫਰਮਾਇਆ ਜਿਹਦੇ ਤੇ ਬਾਪ ਰਾਜ਼ੀ ਹੈ ਉਹਦੇ ਤੇ ਰੱਬ ਰਾਜ਼ੀ ਹੈ ਇਹ ਪੋਤਰੇ ਵੀ ਖਲੋਤੇ ਹੋਏ ਨੇ ਅੱਜ ਪੁੱਤਰ ਵੀ ਖਲੋਤੇ ਹੋਏ ਨੇ ਅੱਜ ਬਾਬੇ ਦੇ ਦੋਤਰੇ ਵੀ ਆਏ ਹੋਏ ਨੇ ਅੱਜ ਧੀਆਂ ਵੀ ਰੋਂਦੀਆਂ ਹੋਣੀਆਂ ਨੇ ਹੋਏ ਅੱਜ ਪੋਤਰੇ ਵੀ ਰੋਂਦੇ ਹੋਣੇ ਨੇ ਆਂਦੇ ਹੋਣੇ ਨੇ ਦਾਦਾ ਜੀ ਅੱਜ ਵਿਹੜੇ ਸੁੰਜੇ ਕਰ ਗਏ ਅੱਜ ਵਿਹੜੇ ਖਾਲੀ ਕਰ ਗਏ ਦਾਦਾ ਜੀ ਤੁਹਾਡੇ ਤੋਂ ਬਗੈਰ ਰੌਣਕਾਂ ਕੋਈ ਨਹੀਂ ਬਾਬੂ ਜੀ ਇੱਧਰ
ਵੇਖਿਓ ਯਾਰ ਬਾਪੂ ਜੀ ਤੁਹਾਡੇ ਤੋਂ ਬਗੈਰ ਰੌਣਕਾਂ ਕੋਈ ਨਹੀਂ ਹਾਲ ਹਾਲ ਐਲਾਨ ਸੁਲਤਾਨੀ ਕਹਿ ਰਿਹਾ ਹੈ ਜਿੰਨੇ ਮਾਂ ਨੂੰ ਸਤਾਇਆ ਹੱਥ ਬੁਲੰਦ ਕਰਕੇ ਹੱਥ ਬੁਲੰਦ ਕਰਕੇ ਇੱਕ ਵਾਰੀ ਹੈ ਜਿੰਨੇ ਮਾਂ ਨੂੰ ਸਤਾਇਆ ਅੱਜ ਤੇਰੇ ਪਿੰਡ ਸੁਲਤਾਨੀ ਆਇਆ ਦੱਸ ਚੱਲਾਈ ਜਿੰਨੇ ਮਾਂ ਨੂੰ ਸਤਾਇਆ ਮਲਕ ਸਾਹਿਬ ਅੱਜ ਤੇਰਾ ਮਜਮਾ ਆਇਆ ਹੈ ਅੱਜ ਤੇਰੇ ਰਿਸ਼ਤੇਦਾਰ ਆਏ ਨੇ ਅੱਜ ਤੇਰੇ ਤਲਕ ਵਾਲੇ ਆਏ ਨੇ ਅੱਜ ਸੁਲਤਾਨੀ ਦੱਸ ਚੱਲਾ ਹੈ ਜਿੰਨੇ ਮਾਂ ਨੂੰ ਸਤਾਇਆ ਹੈ ਦਿਲ ਪਿਓ ਇੱਧਰ ਵੇਖਿਓ ਮਲਕ ਸਾਹਿਬ ਅੱਲਾ ਦੀ ਇੱਜ਼ਤ ਦੀ ਕਸਮ ਉਠਾ ਕੇ ਕਹਿਣਾ ਅੱਲਾ ਦਾ ਕੁਰਾਨ ਕਹਿ ਰਿਹਾ ਵੇ ਇਹ ਵੀਡੀਓ ਬਣ ਰਹੀ ਸਾਰੀ ਦੁਨੀਆ ਵੇਖ ਰਹੀ ਆ ਰੱਬਾ ਨਗ ਫਿਰਨੀ ਰੱਬਾ ਨਗ ਫਿਰਨੀ ਆਏ ਹਾਏ ਵਾਲੀ ਵਾਲੀ ਦਈਆ ਵਾਲੀ ਵਾਲੀ ਦਈਆ ਹੈ ਜਿੰਨੇ ਮਾਂ ਨੂੰ ਸਤਾਇਆ ਹੈ ਦਿਲ ਪਿਓ ਦਾ ਦੁਖਾਇਆ ਆ ਸਾਰੇ ਪੁੱਤਰ ਖਲੋਤੇ ਨੇ ਅਲ ਅਲ ਐਲਾਨ ਕਰ ਰਿਹਾ ਜਿੰਨੇ ਮਾਂ ਨੂੰ ਸਤਾਇਆ ਹੈ ਦਿਲ ਪਿਓ ਦਾ ਦੁਖਾਇਆ ਆਏ ਹਾਏ ਇਹਨਾਂ ਦੋਵਾਂ ਨੂੰ ਰੋਲਾਇਆ ਉਹਨੇ ਅਰਸ਼ ਹਿਲਾਇਆ ਪਾੜੀ ਖੋਲ ਕੇ ਗੋਰਾਨ ਇੱਧਰ ਵੇਖਿਓ ਜੀ ਪਾੜੀ ਖੋਲ ਕੇ ਗੋਰਾਨ ਕਹਿੰਦਾ ਰੱਬ ਰਹਿਮਾਨ ਪਾੜੀ ਖੋਲ ਕੇ ਗੋਰਾਨ ਕਹਿੰਦਾ ਰੱਬ ਜੀ ਜੀ ਪਾੜੀ ਖੋਲ ਕੇ ਗੋਦਾਨ ਕਹਿੰਦਾ ਰੱਬ ਰਹਿਮਾਨ ਅੱਜ ਆਂਦਾ ਮੇਰੀ ਬੀਵੀ ਚੰਗੀ ਹੈ ਮੇਰਾ ਅੱਬਾ ਨਹੀਂ ਚੰਗਾ ਅੱਜ ਆਂਦਾ ਮੇਰੀ ਬੀਵੀ ਚੰਗੀ ਹੈ ਮੇਰਾ ਅੱਬਾ ਨਹੀਂ ਚੰਗਾ ਮੈਂ ਕਿਹਾ ਚੱਲਿਆ ਨਾ ਨਾ ਹੈ ਬੀਵੀਆਂ ਅੱਗੇ ਹੋ ਗਈਆਂ ਨੇ ਅੱਜ ਪਿਓ ਪਿੱਛੇ ਹੋ ਗਿਆ ਏ ਅੱਜ ਬੱਚੇ ਅੱਗੇ ਹੋ ਗਏ ਨੇ ਅੱਜ ਪਿਓ ਪਿੱਛੇ ਹੋ ਗਿਆ ਏ ਅੱਲਾ ਦੀ ਕਸਮ ਆਏ ਮੈਂ ਆ ਲਿਆ ਅੱਜ ਸੁਲਤਾਨੀ ਜੁਮਲੇ ਦੇਣ ਲਗਾਈ ਸਾਰੀ ਜ਼ਿੰਦਗੀ ਪਿਓ ਨੂੰ ਝਿੜਕ ਨਾ ਮਾਰਿਆ ਰੇ ਸਾਰੀ ਜ਼ਿੰਦਗੀ ਬਾਪ ਨੂੰ ਦਾਬਾ ਨਾ ਮਾਰਿਆ ਰੇ ਸਾਰੀ ਜ਼ਿੰਦਗੀ ਬਾਪ ਦੇ ਸਾਹਮਣੇ ਉੱਚੀ ਨਾ ਬੋਲਿਆ ਰੇ ਇਹਦੀ ਮਿਹਨਤ ਲੱਗੀ ਹੋਈ ਏ ਅੱਜ ਪੁੱਤਰ ਬਾਬਾ ਚੌਧਰੀ ਬਣੇ ਹੋਏ ਨੇ ਅੱਜ ਜਨਾਜ਼ੇ ਤੇ ਦੁਨੀਆ ਆਈ ਆ ਅੱਜ ਤੇਰੇ ਅੱਬੇ ਦੇ ਖਤਮ ਤੇ ਦੁਨੀਆ ਆਈ ਆ ਹੇ ਮਲਕ ਤੇਰੇ ਅੱਬੇ ਦੇ ਸਾਲੇ ਸਵਾਹ ਵਾਸਤੇ ਆਏ ਨੇ ਅੱਜ ਮਲਕ ਸਾਹਿਬ ਦੁਨੀਆ ਛੱਡ ਗਏ ਨੇ ਅੱਜ ਪੁੱਤਰਾਂ ਨੇ ਲੰਗਰ ਪਕਾਇਆ ਅੱਜ ਪੁੱਤਰਾਂ ਨੇ ਖਤਮ ਦਵਾਇਆ ਆਂਦੇ ਨੇ ਮੌਲਾ ਸਾਡਾ ਅੱਬਾ ਚੰਗੀ ਜ਼ਿੰਦਗੀ ਗੁਜ਼ਾਰ ਕੇ ਟੁਰ ਗਿਆ ਏ ਸਾਡਾ ਅੱਬਾ ਚੰਗੀ ਜ਼ਿੰਦਗੀ ਗੁਜ਼ਾਰ ਗਿਆ ਏ ਮੌਲਾ ਹੁਣ ਸਾਡੇ ਵਿਹੜੇ ਅੱਬਾ ਕੋਈ ਨਹੀਂ ਹੁਣ ਸਾਡੇ ਵਿਹੜੇ ਬਾਪ ਕੋਈ ਨਹੀਂ ਮਲਕ ਸਾਹਿਬ ਜੇ ਅੱਬੇ ਦੀ ਕਦਰ ਪੁੱਛਣੀ ਆ ਮੈਂ ਤੈਨੂੰ ਯਤੀਮਾਂ ਦੇ ਵਿਹੜੇ ਤੇ ਲੈ ਜਾਣਾ ਮੈਂ ਤੈਨੂੰ ਗੁਜਰਾਂ ਵਾਲੇ ਲੈ ਜਾਣਾ ਮੈਂ ਤੈਨੂੰ ਕਾਲੀ ਸੂਬੇ ਲੈ ਜਾਣਾ ਯਤੀਮਾਂ ਨੂੰ ਸੀਨੇ ਕੋਈ ਨਹੀਂ ਲਾਂਦਾ ਯਤੀਮਾਂ ਦਾ ਹਾਲ ਕੋਈ ਨਹੀਂ ਯਤੀਮਾਂ ਨਾਲ ਪਿਆਰ ਕੋਈ ਨਹੀਂ ਕਰਦਾ ਹਜੇ ਅੱਬਾ ਜ਼ਿੰਦਾ ਹੋਏ ਇੱਧਰ ਵੇਖਿਓ ਹਜੇ ਬਾਪ ਜ਼ਿੰਦਾ ਹੈ ਹਜੇ ਅਲ ਅਲ ਐਲਾਨ ਕਹਿ ਰਿਹਾ ਵਾਂ ਹੈ ਜਿੰਨੇ ਮਾਂ ਨੂੰ ਸਤਾਇਆ ਜੀ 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 ਜਿੰਨੇ ਮਾਂ ਨੂੰ ਸਤਾਇਆ ਹੈ ਦਿਲ ਪਿਓ ਦਾ ਦੁਖਾਇਆ ਹੈ ਜਿੰਨੇ ਮਾਂ ਨੂੰ ਸਤਾਇਆ ਬਾਬਾ ਜੀ ਇੱਧਰ ਵੇਖਿਓ ਜਿੰਨੇ ਮਾਂ ਨੂੰ ਸਤਾਇਆ ਹੈ ਦਿਲ ਪਿਓ ਦਾ ਦੁਖਾਇਆ ਇਹਨਾਂ ਦੋਵਾਂ ਨੂੰ ਰੋਲਾਇਆ ਹੁਣ ਅਰਸ਼ ਹਿਲਾਇਆ ਪੜ
ਪਾੜੀ ਖੋਲ ਕੇ ਕੁਰਾਨ, ਪਾੜੀ ਖੋਲ ਕੇ ਕੁਰਾਨ, ਕਹਿੰਦਾ ਰੱਬੇ ਰਹਿਮਾਨ, ਪਾੜੀ ਖੋਲ ਕੇ ਕੁਰਾਨ, ਇੱਧਰ ਵੇਖਿਓ, ਪਾੜੀ ਖੋਲ ਕੇ ਕੁਰਾਨ, ਕਹਿੰਦਾ ਰੱਬੇ ਰਹਿਮਾਨ, ਫਰਮਾਨ ਵੱਖਰਾ ਸ਼ਾਨ ਸਭ ਦੀ ਏ ਯਾਰੋ ਆਪੋ ਆਪਣੇ ਤੇ ਮਾਪਿਆਂ ਦਾ ਸ਼ਾਨ ਵੱਖਰਾ ਵੱਖਰਾ, ਮਾਪਿਆਂ ਦਾ ਸ਼ਾਨ ਵੱਖਰਾ ਵੱਖਰਾ, ਮਾਪਿਆਂ ਦਾ ਸ਼ਾਨ ਵੱਖਰਾ। ਅੱਲਾ ਦਾ ਕੁਰਾਨ ਕਹਿ ਰਿਹਾ ਹੈ, ਉਫੀ ਵਾਲਾ ਤਨ ਹਰ ਹੁਮਾ ਵਕੁੱਲਾ ਹੁਮਾ ਕੌਣ ਕਰੀ ਦਾ ਕੁਰਾਨ ਕਹਿੰਦਾ ਅੱਬੇ ਨੂੰ ਉਫ ਨਾ ਕਰੀ, ਮਾਂ ਨੂੰ ਉਫ ਨਾ ਕਰੀ, ਅੱਜ ਪੁੱਤਰ ਖਲੋ ਕੇ ਅੱਬੇ ਨੂੰ ਗਾਲਾਂ ਦਿੰਦਾ, ਅੱਜ ਪੁੱਤਰ ਖਲੋ ਕੇ ਅੰਮਾ ਨੂੰ ਛਿੜਕਾਂ ਮਾਰਦਾ, ਆਂਦਾ ਅੱਬਾ ਮੇਰੀ ਬੀਵੀ ਨਾਲ ਗੱਲ ਨਾ ਕਰੀ, ਆਂਦਾ ਅੱਬਾ ਮੇਰੀ ਬੁੱਢੀ ਨਾਲ ਗੱਲ ਨਾ ਕਰੀ। ਮੈਂ ਕਿਹਾ ਕੋਟਲੀ ਆਏ ਮੈਂ ਆ ਲਿਆ, ਮਲਕ ਸਰਵਰ ਦੇ ਅੱਬੇ ਤੇ ਬਹਿਣ ਆ ਲਿਆ, ਖਤਮ 'ਚ ਆਉਣ ਆ ਲਿਆ, ਅੱਲਾ ਦੀ ਕਸਮ ਉਠਾ ਕੇ ਆਉਣਾ ਵਾ, ਇਹਨਾਂ ਬੀਵੀਆਂ ਨੇ ਤੇਰੇ ਤੇ ਰਾਜ਼ੀ ਨਹੀਂ ਆਉਣਾ, ਇਹਨਾਂ ਬੁੱਢੀਆਂ ਨੇ ਤੇਰੇ ਤੇ ਰਾਜ਼ੀ ਨਹੀਂ ਆਉਣਾ। ਕਿਤੇ ਬੀਵੀ ਪਿੱਛੇ ਲੱਗ ਗਏ, ਕਿਤੇ ਅੱਬਾ ਨਾਰਾਜ਼ ਨਾ ਕਰ ਲਵੀਂ, ਕਿਤੇ ਬੀਵੀ ਪਿੱਛੇ ਲੱਗ ਗਏ, ਕਿਤੇ ਬਾਪ ਨਾਰਾਜ਼ ਨਾ ਕਰ ਲਈ। ਮੇਰੇ ਨਬੀ ਨੇ ਫਰਮਾਇਆ ਹੈ, ਜਿਹਦੇ ਤੇ ਬਾਪ ਰਾਜ਼ੀ ਹੈ ਉਹਦੇ ਤੇ ਰੱਬ ਰਾਜ਼ੀ ਹੈ, ਜਿਹਦੇ ਤੇ ਬਾਪ ਰਾਜ਼ੀ ਉਹਦੇ ਤੇ ਬੋਲੇ ਉਹਦੇ ਤੇ। ਅੱਬੇ ਨੂੰ ਰਾਜ਼ੀ ਕੀਤਾ ਜੇ ਮਲਕ ਸਾਹਿਬ ਤੁਸੀਂ, ਤਵੱਜੋ ਕਰੋ, ਅੱਬੇ ਨੂੰ ਰਾਜ਼ੀ ਕੀਤਾ ਤੁਸਾਂ, ਅੱਲਾ ਦੀ ਇੱਜ਼ਤ ਦੀ ਕਸਮ ਹੈ, ਮੈਨੂੰ ਮਲਕਾ ਸਰਵਰ ਸਾਹਿਬ ਕਹਿ ਰਹੇ ਸਨ, ਇੱਧਰ ਤਵੱਜੋ ਜੀ, ਅਸੀਂ ਖਿਦਮਤ ਕੀਤੀ ਅੱਬੇ ਦੀ ਤੇ ਫਿਰ ਮੈਨੂੰ ਬੈਠਕ 'ਚ ਇਹਨਾਂ ਗੱਲ ਕੀਤੀ। ਇੱਕੋ ਬੰਦ ਕਰੋ ਜੀ, ਇਹ ਜੁਮਲੇ ਸੁਣੋ, ਇਹਨਾਂ ਬੈਠਕ 'ਚ ਮੈਨੂੰ ਬੇ ਦੱਸਦੇ ਸਨ, ਚੁੱਪ ਪੁੱਤਰ ਬਹਿ ਜਾ ਥੱਲੇ, ਉਹ ਬਹਿ ਜਾ ਯਾਰ, ਸ਼ੋਰ ਨਹੀਂ ਪਾਉਣਾ, ਗੱਲ ਸੁਣੀ ਹੈ, ਗੱਲ ਪੈਸੇ ਤੇ ਆਉਣ ਜਾਣ, ਗੱਲ ਬੜੀ ਵੱਡੀ, ਗੱਲ ਸੁਣੋ ਯਾਰ, ਇੱਧਰ ਤਵੱਜੋ। ਮੈਨੂੰ ਕਹਿੰਦੇ ਮਲਕ ਸਾਹਿਬ ਸਾਡੇ ਵਾਲਦ ਸਾਹਿਬ ਬਿਮਾਰ ਰਹੇ ਨੇ, ਮੈਂ ਤੁਹਾਨੂੰ ਇੱਥੇ ਇੱਕ ਹਦੀਸ ਸੁਣਾਉਣ ਲੱਗਾ ਨਬੀ ਪਾਕ ਦੀ, ਇਹ ਜਿੰਨਾ ਮਜਮਾ ਆਇਆ ਹੋਵੇ ਇਹ ਕੁਝ ਲੈ ਕੇ ਜਾਏ ਇੱਥੋਂ, ਕੁਝ ਸਿੱਖ ਕੇ ਜਾਏ। ਨਬੀ ਪਾਕ ਨੇ ਫਰਮਾਇਆ, ਮੁਸਲਮਾਨ ਬੰਦਾ ਜਿੰਨੀ ਦੇਰ ਬਿਮਾਰ ਰਹਿੰਦਾ, ਅੱਲਾ ਤਬਾਰਕ ਤਾਲਾ ਉਹਦੀ ਬਿਮਾਰੀ ਦਾ ਸਦਕਾ ਅੱਲਾ ਉਹਨੇ ਗੁਨਾਹ ਉਹਦੇ ਮਾਫ਼ ਫਰਮਾ ਛੱਡਦਾ ਹੈ। ਇਹ ਬੜੀ ਵੱਡੀ ਗੱਲ ਜੇ, ਬਿਮਾਰੀ ਇਹ ਕਿਹਦੀ ਤਰਫੋਂ ਹੈ? ਅੱਲਾ ਦੀ ਤਰਫੋਂ। ਇਹ ਸਾਹਮਣੇ ਪੁੱਤਰ ਬੈਠਾ ਹੈ, ਇਹ ਸਾਹਮਣੇ ਮਲਕ ਸਰਵਰ ਸਾਹਿਬ, ਤੁਹਾਡੇ ਦੂਸਰੇ ਭਾਈ ਵੀ ਬੈਠੇ ਨੇ, ਮੈਨੂੰ ਇਮਾਨਦਾਰੀ ਨਾਲ ਦੱਸੋ, ਇਹ ਜਿਹੜੇ ਤੁਹਾਨੂੰ ਰੰਗ ਲੱਗੇ ਨੇ ਇਹ ਅੱਬੇ ਦੀ ਵਜ੍ਹਾ ਤੋਂ ਨਹੀਂ ਲੱਗੇ? ਲੱਗੇ ਨੇ ਕਿ ਨਹੀਂ ਲੱਗੇ? ਇਹ ਬਾਪ ਦੀ ਵਜ੍ਹਾ ਤੋਂ ਲੱਗੇ ਨੇ, ਬਾਪ ਮਿਹਨਤ ਕੀਤੀ ਹੈ। ਬਾਬਾ ਜੀ, ਮਾਂ ਦੇ ਪੇਟ ਵਿੱਚੋਂ ਕੋਈ ਚੌਧਰੀ ਬਣ ਕੇ ਨਹੀਂ ਆਉਂਦਾ, ਮਾਂ ਦੇ ਪੇਟ ਵਿੱਚੋਂ ਕੋਈ ਲੱਖਪਤੀ ਬਣ ਕੇ ਨਹੀਂ ਆਉਂਦਾ, ਕਰੋੜਪਤੀ ਬਣ ਕੇ ਨਹੀਂ ਆਉਂਦਾ, ਕਿਸੇ ਦੇ ਬਾਪ ਦੀ ਮਿਹਨਤ ਹੈ, ਕਿਸੇ ਦੇ ਭਰਾ ਦੀ ਮਿਹਨਤ ਹੈ, ਕਿਸੇ ਦੇ ਚਾਚੇ ਦੀ ਮਿਹਨਤ ਹੈ, ਕਿਸੇ ਦੇ ਮਾਮੇ ਦੀ ਮਿਹਨਤ ਹੈ, ਅਤੇ ਅੱਜ ਦੁਨੀਆ ਤੁਹਾਨੂੰ ਸਲਾਮ ਵੀ ਕਰਦੀ ਹੈ। ਮੈਂ ਅਲਲ ਐਲਾਨ ਆਨਾ, ਮੈਂ ਅਗਲੇ ਦਿਨ ਇੱਕ ਬੰਦੇ ਨੂੰ ਆਖਿਆ, ਮਲਕ ਸਾਹਿਬ ਜੁਮਲੇ ਸੁਣਿਓ, ਓਏ ਮੈਂ ਕਿਹਾ ਤੁਹਾਡੇ ਅੱਬੇ ਨੇ ਤੁਹਾਡੇ ਵਾਸਤੇ 25 ਸਾਲ ਪ੍ਰਦੇਸ਼ ਕੱਟਿਆ। ਕਿੰਨੇ ਸਾਲ? 25 ਸਾਲ ਪ੍ਰਦੇਸ਼ ਕੱਟਿਆ। ਬਾਬਿਓ,
ਅਗਰ ਕੋਈ ਸਾਊਦੀਆ ਪਿਆ ਜ਼ਲੀਲ ਹੁੰਦਾ ਤਾਂ ਪੁੱਤਰਾਂ ਵਾਸਤੇ ਪਿਆ ਹੁੰਦਾ, ਅਗਰ ਕੋਈ ਮਸਕਤ ਪਿਆ ਜ਼ਲੀਲ ਹੁੰਦਾ ਤਾਂ ਔਲਾਦ ਵਾਸਤੇ ਪਿਆ ਹੁੰਦਾ। ਉਹ ਪਿਓ ਮਰ ਨਹੀਂ ਜਾਂਦਾ ਜਿਹਦੀ ਦਾੜੀ ਚਿੱਟੀ ਹੋਵੇ ਅਤੇ ਪੁੱਤਰ ਉਹਦੇ ਸਾਹਮਣੇ ਖਲੋ ਜਾਏ ਆਖੇ ਅੱਬਾ ਮੇਰੇ ਨਾਲ ਗੱਲ ਨਾ ਕਰੀ, ਉਹ ਪਿਓ ਮੁੱਕ ਜਾਂਦੇ ਨੇ, ਉਹ ਪਿਓ ਅੰਦਰੋਂ ਮਰ ਜਾਂਦੇ ਨੇ। ਆਉਂਦੇ ਨੇ ਮੌਲਾ ਮੇਰਾ ਪੁੱਤਰ ਹੋ ਕੇ, ਮੇਰਾ ਜੰਮਿਆ ਹੋ ਕੇ, ਮੇਰੀ ਔਲਾਦ ਹੋ ਕੇ ਅੱਜ ਮੇਰੇ ਸਾਹਮਣੇ ਵੀ ਬੋਲਦੀ ਹੈ। ਚੱਲਿਓ ਇੱਧਰ ਵੇਖੋ, ਇਹ ਚੰਦ ਦੇਣ ਦਾ ਮੇਲਾ, ਇਹ ਮੁੱਕ ਜਾਣਾ ਹੈ। ਇਹ ਵੇਖੋ ਅਲ ਅਲ ਐਲਾਨ ਜੁਮਲੇ ਦੇ ਦਿਆ ਵਾਂ, ਅਲ ਅਲ ਐਲਾਨ। ਉਹ ਛੱਡ ਛੜੋ ਯਾਰ, ਉਹ ਬਹਿ ਜਾ ਯਾਰ, ਉਹ ਦੇ ਨੂੰ ਕੀ ਰੌਲਾ ਪਾਇਆ। ਇੱਧਰ ਤਵੱਜੋ ਫਰਮਾ, ਅਲ ਅਲ ਐਲਾਨ ਗੱਲ ਪਿਆ ਕਰਨਾ ਬਾਬਾ ਜੀ। ਬਾਪ ਜਿਹੜਾ ਹੁੰਦਾ ਨਾ ਬਾਪ, ਇੱਧਰ ਵੇਖੋ, ਇਹ ਘਰ ਦੀ ਬਾਹਰ ਵਾਲੀ ਚਾਰ ਦੀਵਾਰੀ ਦੀ ਮਿਸਲ ਹੁੰਦਾ। ਚਾਰ ਦੀਵਾਰੀ ਨਹੀਂ ਹੁੰਦੀ, ਆਹ ਵੇਖੋ, ਹਵੇਲੀ ਦੀ ਚਾਰ ਦੀਵਾਰੀ ਹੈ ਨਾ ਜੀ, ਮਲਕ ਸਰਵਰ ਸਾਹਿਬ, ਮਲਕ ਸਾਹਿਬ, ਇਹ ਜਿਹੜੀ ਚਾਰ ਦੀਵਾਰੀ ਹੈ ਨਾ, ਇਹ ਅੰਦਰ ਰਹਿਣ ਵਾਲਿਆਂ ਜੀਆਂ ਦੀ ਹਿਫਾਜ਼ਤ ਵੀ ਕਰਦੀ। ਇਹ ਗੱਲ ਵੱਡੀ ਹੈ, ਗੱਲ ਸੁਣੋ ਤਾਂ ਫਾਇਦਾ ਹੋਵੇਗਾ। ਅਗਰ ਦੀਵਾਰ ਨਾ ਹੋਵੇ, ਕੰਧ ਨਾ ਹੋਵੇ, ਤਾਂ ਜਾਨਵਰ ਵੀ ਅੰਦਰ ਹੈ, ਅੰਦਰ ਹੀ ਸਾਰੇ ਆਉਣਾ ਨਾ, ਬੰਦੇ ਵੀ ਅੰਦਰ, ਕੋਈ ਕੰਧ ਹੀ ਕੋਈ ਨਹੀਂ। ਬਜ਼ੁਰਗ ਫਰਮਾਉਂਦੇ ਨੇ, ਮੈਨੂੰ ਮੇਰੇ ਦਾਦਾ ਫਰਮਾਉਂਦਾ ਹੁੰਦਾ ਸੀ, ਕਹਿੰਦਾ ਪੁੱਤਰ ਜਿਹੜਾ ਪਿਓ ਹੁੰਦਾ ਨਾ, ਉਹ ਬਾਹਰ ਵਾਲੀ ਕੰਧ ਦੀ ਮਿਸਲ ਹੁੰਦਾ, ਬਾਹਰ ਵਾਲੀ ਚਾਰ ਦੀਵਾਰੀ ਦੀ ਮਿਸਲ ਹੁੰਦਾ। ਮਲਕ ਸਾਹਿਬ ਕਸਮ ਖੁਦਾ ਦੀ, ਇਹ ਅੱਠ ਭਰਾ ਹੋ ਤੁਸੀਂ, ਇੱਕ ਵਛੜਾ ਪਾਲਣਾ ਔਖਾ ਹੁੰਦਾ, ਮੱਝ ਦਾ ਬੱਚਾ ਪਾਲਣਾ ਔਖਾ ਹੁੰਦਾ, ਗਾਂ ਦਾ ਬੱਚਾ, ਬੱਕਰੀ ਦਾ ਬੱਚਾ ਪਾਲਣਾ ਬਾਬਾ ਜੀ ਔਖਾ ਹੁੰਦਾ, ਅਤੇ ਜਿਸ ਪਿਓ ਨੇ ਅੱਠ ਜਵਾਨ ਕੀਤੇ ਨੇ, ਹਾਂ ਇਹ ਗੱਲ ਸਮਝਿਓ, ਜਿਸ ਬਾਪ ਨੇ ਅੱਠ ਜਵਾਨ, ਅੱਗੋਂ ਪੋਤਰੇ ਵੀ, ਅੱਗੋਂ ਦੋਤਰੇ ਵੀ, ਅੱਗੋਂ ਪੋਤਰੀਆਂ ਵੀ, ਉਸ ਬਾਬੇ ਨੂੰ ਲੱਖ ਸਲਾਮ ਹੈ। ਔਰ ਦਾੜੀ ਰੱਖੀ ਮਾਸ਼ਾਅੱਲਾ, ਚਿੱਟੀ ਦਾੜੀ ਕਿੱਡੀ ਸੋਹਣੀ ਵੀ ਲੱਗਦੀ ਸੀ ਬਜ਼ੁਰਗਾਂ ਨੂੰ। ਦੱਸੋ ਜਿਹਨਾਂ ਚਿਹਰਾ ਵੇਖਿਆ ਜਨਾਜ਼ੇ 'ਤੇ, ਉਹ ਸੋਹਣਾ ਚਿਹਰਾ ਹੈ ਸੀ ਕਿ ਨਹੀਂ ਸੀ? ਹੈ, ਇੱਕ ਵਾਰੀ ਹੱਥ ਚੁੱਕੋ ਹਾਂ, ਜਿਹੜਾ ਆਉਂਦਾ ਸੋਹਣਾ ਸੀ ਮਾਸ਼ਾਅੱਲਾ। ਇਹ ਵੇਖੋ ਪੂਰਾ ਮਜਮਾ ਮਲਕ ਸਾਹਿਬ ਕਹਿ ਰਿਹਾ, ਉਹ ਵਾਕਈ ਬਜ਼ੁਰਗ ਸਨ ਔਰ ਵਾਕਈ ਨੇਕ ਆਦਮੀ ਸਨ, ਸਾਲੇ ਆਦਮੀ ਸਨ। ਤੇਰੀ ਬੀਵੀ ਤੈਨੂੰ ਲੱਖ ਵਾਰੀ ਵੀ ਆਖੇ ਨਾ, ਤੇਰਾ ਪਿਓ ਨਹੀਂ ਚੰਗਾ, ਇਹ ਮਜਮੇ 'ਚੋਂ ਲੈ ਜਾਈਂ ਗੱਲ ਹੈ, ਜੇ ਇਸ ਨਿਕੰਮੇ ਮੌਲਵੀ ਦੀ ਪੁੱਤਰ ਸਮਝ ਕੇ ਲੈ ਜਾਈਂ। ਤੇਰੀ ਬੀਵੀ ਤੈਨੂੰ ਕਰੋੜ ਵਾਰੀ ਵੀ ਆਖੇ ਨਾ, ਤੇਰੇ ਅੱਬੇ ਜ਼ਿਆਦੀ ਕੀਤੀ, ਤੇਰਾ ਅੱਬਾ ਮੈਨੂੰ ਇੰਝ ਕਰਦਾ ਹੀ, ਉਹਨੂੰ ਕਹਿ ਖਬਰਦਾਰ, ਜਿਹਨੇ ਸਾਰੀ ਜ਼ਿੰਦਗੀ ਸਾਡੇ ਵਾਸਤੇ ਕੀਤਾ, ਅੱਜ ਉਹ ਅੱਬਾ ਭੈੜਾ ਬਣ ਗਿਆ, ਅੱਜ ਉਹ ਪਿਓ ਭੈੜਾ ਬਣ ਗਿਆ, ਅੱਜ ਜਿਹਨੂੰ 2 ਸਾਲ ਹੋਏ ਨੇ ਬੁੱਢੀ ਨੂੰ ਆਇਆ, ਉਹ ਬੁੱਢੀ ਆਉਂਦੀ ਹੈ, ਮੈਂ ਨਹੀਂ ਰਹਿਣਾ ਤੇਰੇ ਅੱਬੇ ਨਾਲ, ਮੈਂ ਨਹੀਂ ਰਹਿਣਾ ਤੇਰੀ ਮਾਂ ਨਾਲ। ਸੁਣੋ ਓਏ ਕੋਟਲੀ ਮਾਲੇ, ਅੱਲਾ ਦੀ ਕਸਮ ਹੈ, ਜਿਹੜੀ ਬੁੱਢੀ ਆਖੇ ਨਾ ਮੈਂ ਤੇਰੇ ਅੱਬੇ ਨਾਲ ਨਹੀਂ ਰਹਿਣਾ, ਤੇਰੀ ਅੰਮਾ ਨਾਲ ਨਹੀਂ ਰਹਿਣਾ, ਉਹਨੂੰ ਸਾਹਮਣੇ ਖਲੋ ਕੇ ਆਖੀ ਫਿਰ ਮੈਂ ਤੇਰੇ ਨਾਲ ਵੀ ਨਹੀਂ ਰਹਿਣਾ। ਉਹ ਤਵੱਜੋ ਕਰੋ, ਗੱਲ ਸਮਝੋ ਯਾਰ, ਰੌਲੇ ਕਿਉਂ ਪਏ ਨੇ? ਬੁੱਢੀਆਂ ਨੇ ਆ ਕੇ ਭਰਾਵਾਂ ਨੂੰ ਭਰਾਵਾਂ ਤੋਂ ਜੁਦਾ ਕਰ ਛੜਿਆ, ਨਫ਼ਰਤਾਂ ਪੈਦਾ ਕਰ ਛੜੀਆਂ ਨੇ, ਬੁੱਢੀਆਂ ਨੇ ਆ ਕੇ ਪੁੱਤਰਾਂ ਨੂੰ ਪਿਓਵਾਂ ਤੋਂ ਜੁਦਾ ਕਰ ਛੜਿਆ, ਗੱਲਾਂ ਸੁਣਾਉਣੀਆਂ ਰੋਜ਼ਾਨਾ, ਅੱਜ ਤੇਰੇ ਅੱਬੇ ਨੇ ਇੰਝ ਕੀਤਾ ਹੀ, ਅੱਜ ਤੇਰੇ ਭਰਾ ਨੇ ਇੰਝ ਕੀਤਾ ਹੀ, ਚੱਲਿਓ ਇਹ ਰਿਸ਼ਤੇ ਨਹੀਂ ਲੱਭਦੇ। ਇਹ 8 ਭਰਾ ਨੇ ਅਤੇ ਇਕੱਠੇ ਨੇ ਅਤੇ ਇੱਜ਼ਤ ਹੈ ਕਿ ਨਹੀਂ ਹੈ? ਇਤਫਾਕ 'ਚ ਬਰਕਤ ਹੈ। ਅਤੇ ਜੇ ਆਪਸ 'ਚ ਹੀ ਲੜਦੇ ਫਿਰਨ, ਆਪਸ 'ਚ ਲੜਾਈਆਂ ਕਰਦੇ ਫਿਰਨ, ਅਤੇ ਫਿਰ ਕਦੀ ਵੀ ਲੋਕਾਂ ਜਨਾਜ਼ੇ 'ਤੇ ਇੰਨਾ ਮਜਮਾ ਨਹੀਂ ਸੀ ਆਉਣਾ। ਇਹ ਖਤਮ ਅਤੇ ਇਹ ਸਾਰਿਆਂ ਭਰਾਵਾਂ ਦਾ ਤਲਕ ਆਇਆ, ਮੇਰੀ ਗੱਲ ਯਾਦ ਰੱਖਿਓ, ਸਾਰਿਆਂ ਭਰਾਵਾਂ ਦਾ ਤਲਕ ਆਇਆ, ਸਾਰਿਆਂ ਭਰਾਵਾਂ ਦੀ ਪਹਿਚਾਣ ਆਈ ਹੈ। ਇਹਨਾਂ ਦਾ ਬੋਲਣ ਉੱਠਣ ਅੱਛਾ ਸੀ ਅਤੇ ਦੁਨੀਆ ਆਈ ਹੈ ਨਾ ਬਾਬਾ ਜੀ, ਇੰਝ ਦੀ ਜ਼ਿੰਦਗੀ ਗੁਜ਼ਾਰ। ਬਾਪ ਨਹੀਂ ਲੱਭਣਾ, ਪਿਓ ਨਹੀਂ ਲੱਭਣਾ, ਬੀਵੀਆਂ ਫਿਰ ਲੱਭ ਜਾਂਦੀਆਂ ਨਹੀਂ, ਉਹ ਸ਼ਾਦੀ ਕਰੋ ਅਤੇ ਬੱਚੇ ਫਿਰ ਆ ਜਾਂਦੇ ਜੇ। ਜਦੋਂ ਪਿਓ ਇੱਕ ਵਾਰੀ ਟੁੱਟ ਜਾਏ ਨਾ, ਜਦੋਂ ਮਾਂ ਇੱਕ ਵਾਰੀ ਟੁੱਟ ਜਾਏ ਨਾ, ਮੈਂ ਕੋਲੀ ਆ ਲਿਓ, ਇੱਧਰ ਮੇਰੇ ਵੱਲ ਵੇਖੋ। ਅਗਲੇ ਦਿਨ ਮੈਂ ਇੱਕ ਪੁੱਤਰ ਨੂੰ ਆਖਿਆ, ਮੈਂ ਆਖਿਆ ਅੱਬੇ ਨੂੰ ਖਰਚਾ ਦੇਣਾ, ਮਲਕ ਸਰਵਰ ਸਾਹਿਬ, ਮਲਕ ਸਾਹਿਬ ਜੁਮਲੇ ਸੁਣ, ਮੈਨੂੰ ਆਉਂਦਾ ਸੁਲਤਾਨੀ ਮੈਂ ਤੇਰੀਆਂ ਤਕਰੀਰਾਂ ਬੜੀਆਂ ਸੁਣੀਆਂ ਨੇ, ਪਿਓ ਦੀ ਸ਼ਾਨ 'ਚ ਤੂੰ ਪੜ੍ਹੀਆਂ ਨੇ ਯੂਟਿਊਬ 'ਤੇ, ਫੇਸਬੁੱਕ 'ਤੇ, ਮੈਂ ਬੜਾ ਸੁਣਿਆ, ਅਤੇ ਗੱਲ ਆਵੇ ਕਿ ਮੇਰੇ ਕੋਲ ਇੰਨਾ ਖਰਚਾ ਹੀ ਨਹੀਂ ਹੁੰਦਾ ਮੈਂ ਅੱਬੇ ਨੂੰ ਦੇਵਾਂ।
ਆ ਸੁਣ ਲਵੋ ਸੁਣ ਲਵੋ, ਪਿੰਡਾਂ ਥਾਵਾਂ ਵਿੱਚ ਪਿਓਵਾਂ ਨਾਲ ਜ਼ਿਆਦਤੀਆਂ ਕਿਵੇਂ ਕੀਤੀਆਂ ਜਾਂਦੀਆਂ। ਸਾਰਾ ਦਿਨ ਅੱਬਾ ਮੱਝਾਂ ਪਿੱਛੇ ਲੱਗਿਆ, ਸਾਰਾ ਦਿਨ ਆ ਮੱਝਾਂ ਵਿੱਚ ਰਹਿੰਦਾ, ਕਦੀ ਪੱਠੇ ਪਿਆ ਵੱਢਦਾ, ਕਦੀ ਪੱਠੇ ਪਿਆ ਪਾਉਂਦਾ। ਚੱਲਿਆ ਇਹਦੀ ਉਮਰ ਨਹੀਂ ਪੱਠੇ ਪਾਉਣ ਦੀ, ਇਹਦੀ ਉਮਰ ਹੈ ਜਦੋਂ ਪੁੱਤਰ ਜਵਾਨ ਹੋ ਜਾਣ ਨਾ ਮਲਕ ਸਾਹਿਬ, ਅਤੇ ਫਿਰ ਔਲਾਦ ਦਾ ਹੱਕ ਬਣਦਾ ਆਪਣੇ ਅੱਬੇ ਨੂੰ ਆਖਣ, ਅੱਬਾ ਜੀ ਚਿੱਟੇ ਕੱਪੜੇ ਪਾਓ, ਚਿੱਟਾ ਪਰਨਾ ਪਾ ਕੇ ਸਿਰ 'ਤੇ ਰੱਖੋ ਚੌਧਰੀਆਂ ਵਾਲੀ, ਅਤੇ ਤਹਿਮਤ ਸੋਹਣਾ ਪਾਓ, ਅਤੇ 5 ਵਕਤ ਮਸਜਿਦ 'ਚ ਅੱਲਾ ਅੱਲਾ ਕਰੋ ਜੀ, ਨਮਾਜ਼ ਪੜ੍ਹੋ। ਅਤੇ ਜੇ ਕਿਬਲਾ ਸਾਰੇ ਦਿਨ ਉਹਨੇ ਵਿਚਾਰੇ ਨੇ ਉਹ ਰੋਈ 'ਚ ਪੱਠੇ ਬਣਾਉਂਦਿਆਂ ਰਹਿਣਾ, ਮੂੰਜੀ 'ਚ ਵਿਚਾਰਾ ਕਿਤੇ ਡਿੱਗਿਆ ਪਿਆ ਵੇ, ਉਹ ਕੋਈ ਜ਼ਿੰਦਗੀ ਨਹੀਂ, ਉਹਨਾਂ ਪੁੱਤਰਾਂ ਦੀ ਇੱਜ਼ਤ ਕੋਈ ਨਹੀਂ, ਵਕਾਰ ਕੋਈ ਨਹੀਂ। ਆਪਣੇ ਅੱਬੇ ਨੂੰ ਇੱਜ਼ਤ ਦਿਓ, ਆਪਣੇ ਅੱਬੇ ਨੂੰ ਕੀ ਦਿਓ ਬੋਲੋ, ਕੀ ਦਿਓਗੇ ਕਿ ਨਹੀਂ ਦਿਓਗੇ? ਆਪਣੇ ਬਾਪ ਨੂੰ ਇੱਜ਼ਤ ਦਿਓ। ਆ ਬਾਪ ਦੀ ਬਾਬਾ ਜੀ ਦਾੜੀ ਕਿੰਨੀ ਦੇਰ ਹੋ ਗਈ ਖਤ ਕਰਾਉਣ ਵਾਲਾ, ਮੈਨੂੰ ਦੁੱਖ ਹੁੰਦਾ ਜਦੋਂ ਮੈਂ ਵੇਹਨਾ ਵਾਂ। ਮੈਂ ਬਾਬੇ ਨੂੰ ਆਖਿਆ, ਮੈਂ ਕਿਹਾ ਬਾਬਾ ਜੀ ਖਤ ਕਿਉਂ ਨਹੀਂ ਕਰਾਉਂਦੇ? ਕਹਿੰਦਾ ਪੁੱਤਰ ਕੋਈ ਜੇਬ 'ਚ ਹੋਵੇ ਤਾਂ ਖਤ ਕਰਵਾਵਾਂ ਨਾ, ਅਤੇ ਬੰਦਾ ਪਿੰਡ ਦਾ ਚੌਧਰੀ ਬਣਿਆ, ਜੇ ਚੌਧਰੀ ਬਣਿਆ, ਜਨਾਜ਼ਗਾਹ 'ਚ 2 ਲੱਖ ਰੁਪਇਆ ਦੇ ਛੱਡਿਆ ਚੌਧਰੀ ਸਾਹਿਬ ਨੇ, ਅਤੇ ਅੱਬੇ ਦੇ ਬਟਵੇ 'ਚ 500 ਰੁਪਇਆ ਵੀ ਕੋਈ ਨਹੀਂ। ਮੈਨੂੰ ਦੱਸਾਂ ਦਸਮ ਦੇ ਖਤਮੇ 'ਚ ਬਹਿਣ ਵਾਲਿਆ, ਮਲਕ ਸਾਹਿਬ ਕੁਝ ਬੰਦੇ ਸਿੱਖ ਕੇ ਜਾਣਗੇ, ਕੁਝ ਲੈ ਕੇ ਜਾਣਗੇ, ਮੈਨੂੰ ਦੱਸ ਇੱਕ ਬੰਦਾ 2 ਲੱਖ ਰੁਪਇਆ ਮਸੀਤੇ ਦੇਵੇ, ਅੱਬੇ ਨੂੰ ਰੁਪਈਆ ਵੀ ਨਾ ਦੇਵੇ, ਉਹਦਾ ਫਾਇਦਾ ਹੈ ਵੇ? ਉੱਚੀ ਬੋਲੋ ਯਾਰ, ਉਹਦਾ ਫਾਇਦਾ ਹੈ ਜੇ? ਤੂੰ ਕਦੀ ਅੱਬੇ ਦਾ ਬਟਵਾ ਨਹੀਂ ਵੇਖਿਆ ਖੋਲ੍ਹ ਕੇ ਕਿ ਅੱਬਾ ਜੀ ਵਿੱਚ ਖਰਚਾ ਹੈ ਕਿ ਨਹੀਂ ਹੈ? ਆਂਦਾ ਮੈਂ ਆਪ ਹੀ ਪਿਆ ਮਰਨਾ, ਮੈਂ ਅੱਬੇ ਦੇ ਖਰਚੇ ਕਿੱਥੋਂ ਪੂਰੇ ਕਰਾਂ? ਮੈਂ ਕਿਹਾ ਚੱਲਿਆ ਫਿਰ ਤੂੰ ਸਾਰੀ ਜ਼ਿੰਦਗੀ ਮਰਦਿਆਂ ਹੀ ਰਹਿਣਾ, ਜਿਹਨੇ ਆਪਣਾ ਪੈਸਾ ਮਾਂ ਪਿਓ 'ਤੇ ਨਹੀਂ ਨਾ ਲਾਇਆ, ਜਿਹਨੇ ਆਪਣਾ ਪੈਸਾ, ਹੁਣ ਆ ਵੇਖੋ ਖਤਮ ਸੀ ਨਾ, ਅਤੇ ਸਾਰੇ ਭਰਾ ਮਿਲ ਕੇ ਕਰਦੇ ਪਏ ਨੇ, ਅਤੇ ਜੇ ਆਂਦੇ ਉਹ ਤੂੰ ਇਕੱਲਾ ਹੀ ਕਰ, ਅਸਾਂ ਨਹੀਂ ਕਰਨਾ, ਅਤੇ ਬਾਬਾ ਜੀ ਖਤਮ ਤਾਂ ਹੋ ਜਾਣਾ ਸੀ, ਪਰ ਕਿਸ ਫਾਇਦੇ ਉਹ ਮਾਲ, ਕਿਸ ਫਾਇਦੇ ਉਹ ਦੌਲਤ, ਕਿਸ ਫਾਇਦੇ ਉਹ ਜ਼ਮੀਨਾਂ? ਅਗਰ ਜ਼ਮੀਨ ਛੱਡ ਕੇ ਗਿਆ ਤਾਂ ਪੁੱਤਰਾਂ ਨੂੰ ਵਾਰਸ ਬਣਾ ਕੇ ਗਿਆ। ਬਾਬਾ ਬਾਪ ਮਰਦਿਆਂ ਵੀ ਆਉਂਦਾ ਮੇਰੇ ਅੰਗੂਠੇ ਲਵਾ ਲਓ, ਔਰ ਮੈਂ ਟੁਰ ਚੱਲਾ ਜੇ ਮੇਰੇ ਅੰਗੂਠੇ ਲਵਾ ਲਓ, ਮੈਂ ਤੇ ਆਲਾ ਵਾਲੇ ਐਲਾਨ ਆ ਨਾ ਲੋਕੋ, ਮੈਨੂੰ ਕਿਸੇ ਕੋਲੋਂ ਇੱਕ ਮਰਲਾ ਫਰੀ ਜਗ੍ਹਾ ਲੈ ਕੇ ਵਿਖਾਓ। ਬਾਬਾ ਜੀ ਦੇਂਦਾ ਜੇ ਕੋਈ ਸੱਕੇ ਚਾਚੇ ਨੂੰ ਆਖੋ, ਚਾਚਾ ਇਹ ਜਿਹੜਾ ਹਵੇਲੀ ਦੇ ਨਾਲ ਇੱਕ ਮਰਲਾ ਨਾ, ਚਲੋ ਸਾਡੇ ਅੱਬੇ ਦਾ ਭਰਾ ਸੈ, ਅਤੇ ਸਾਨੂੰ ਫਰੀ ਦੇ ਛੱਡ। ਉਹਨੇ ਕਹਿਣਾ ਤੇਰਾ ਦਿਮਾਗ ਤਾਂ ਨਹੀਂ ਪਾਗਲ ਮਲਕ, ਮੇਰੀ ਆਪਣੀ ਔਲਾਦ ਕੋਈ ਨਹੀਂ ਵੀ ਮੈਂ ਉਹਨਾਂ ਦਾ ਹਿੱਸਾ ਤੁਹਾਨੂੰ ਫਰੀ ਦੇਵਾਂ। ਮੈਂ ਕਿਹਾ ਲੱਖ ਸਲਾਮ ਹੋਵੇ ਉਸ ਬਾਬੇ ਨੂੰ ਜਿਹਨੇ ਇੱਕ ਮਰਲਾ ਨਹੀਂ, ਜਿਹਨੇ ਕਈ 100 ਮਰਲੇ ਆਪਣੇ ਪੁੱਤਰਾਂ ਦੇ ਨਾਂ ਫਰੀ ਲਾ ਛੱਡੇ ਨੇ। ਕੀ ਲਾ ਛੱਡੇ ਨੇ? ਆਪਣੇ ਪੁੱਤਰਾਂ ਦੇ ਨਾਂ ਫਰੀ ਲਾ ਛੱਡੇ ਨੇ। ਪੈਸੇ ਨਹੀਂ ਲਏ, ਦੌਲਤ ਨਹੀਂ ਲਈ, ਜ਼ਮੀਨ ਨਹੀਂ ਲਈ, ਜਾਇਦਾਦ ਨਹੀਂ ਲਈ, ਹਰ ਚੀਜ਼ ਆਪਣੇ 8 ਪੁੱਤਰਾਂ ਦੇ ਨਾਂ ਕਰਕੇ ਗਏ। ਮਲਕ ਸਾਹਿਬ ਕਰਕੇ ਗਏ ਨੇ ਕਿ ਨਹੀਂ? ਇਸੇ ਵਾਸਤੇ ਸੁਲਤਾਨੀ ਲਲੀ ਲਾਣ ਹਜੇ ਬਾਬੇ ਅਮਾਨ ਮਰਹੂਮ ਦੇ ਖਤਮ 'ਚ ਬਹਿ ਗਏ। ਹਾਂ ਲਲੀ ਲਾਣ ਸੁਲਤਾਨੀ ਕਹਿ ਰਿਹਾ ਹੈ, ਮੀਆਂ ਮੁਹੰਮਦ ਬਖਸ਼ ਨੇ ਕਲਮ ਉਠਾਈ, ਰੋਮੀ ਕਸ਼ਮੀਰ ਬੋਲਿਆ, ਮੀਆਂ ਸਾਹਿਬ ਆਂਦੇ ਨੇ ਬਾਪ ਮਰਹੇ ਤੇ ਸਿਰ ਹੱਥਾਂ ਵੀਰ ਮਰ ਕੰਡੇ ਖਾਲੀ ਹੋਏ ਪਾਪ ਮਰੇ ਤੇ ਮਲਕ ਸਾਹਿਬ ਪਾਪ ਮਰੇ ਤੇ ਸਿਰਨ ਗਾਹੋਵੇ ਹੱਥਾਂ ਵੀਰ ਮਰ ਆਏ ਹਾਏ ਹੱਥਾਂ ਵੀਰ ਮਰ ਕੰਡੇ ਖਾਲੀ ਹੈ ਮਾਵਾਂ ਬਾਜੇ
ਹੈ ਸਜਣਾ ਮਾਵਾਂ ਬਾਜੇ ਮਹ ਮਦ ਬਖਸ਼ਾ ਤੇ ਕੌਣ ਕਰੇ ਰੱਖੇ ਵਾਲੀ ਆਏ ਹਾਏ ਹੈ ਮਾਵਾਂ ਬਾਜੇ ਹੈ ਮਾਵਾਂ ਬਾਜੇ ਮਹ ਬਖਸ਼ਾ ਤੇ ਕੌਣ ਕਰੇ ਰੱਖੇ ਵਾਲੀ ਮੇਰੇ ਨਬੀ ਨੇ ਫਰਮਾਇਆ ਆਪਣੇ ਅੱਬੇ ਦੇ ਸਾਹਮਣੇ ਉਫਨਾ ਕਰਿਆ ਰੇ ਆਪਣੇ ਅੱਬੇ ਦਾ ਦਿਲ ਨਾ ਦੁਖਾਇਆ ਰੇ ਆਪਣੇ ਅੱਬੇ ਨੂੰ ਜ਼ਲੀਲ ਨਾ ਕਰਿਆ ਰੇ ਅੱਜ ਸਾਰੇ ਮਲਕਾਂ ਦੇ ਸਾਹਮਣੇ ਹਲਲ ਇਲਾਨ ਕਹਿ ਰਿਹਾ ਆਪਣੇ ਅੱਬੇ ਨੂੰ ਰਾਜ਼ੀ ਕਰ ਲਿਆ ਰੇ ਆਪਣੇ ਬਾਪ ਦੇ ਪੈਰ ਚੁੰਮ ਲਿਆ ਰੇ ਆਪਣੇ ਅੱਬੇ ਦੀ ਦਾੜੀ ਚੁੰਮ ਲਿਆ ਰੇ ਆਪਣੇ ਅੱਬੇ ਦੇ ਹੱਥ ਚੁੰਮ ਲਿਆ ਰੇ ਇਹ ਜ਼ਮੀਨਾਂ ਤੇਰੇ ਨਾਂ ਲਵਾ ਕੇ ਗਿਆ ਏ ਇਹ ਦੁਕਾਨਾਂ ਤੈਨੂੰ ਦੇ ਕੇ ਗਿਆ ਏ ਇਹ ਮਕਾਨ ਤੈਨੂੰ ਦੇ ਕੇ ਗਿਆ ਏ ਅੱਜ ਪੁੱਤਰ ਆਂਦਾ ਅੱਬਾ ਤੂੰ ਕਮਾਇਆ ਕੀ ਏ ਅੱਜ ਪੁੱਤਰ ਆਂਦਾ ਅੱਬਾ ਤੂੰ ਦਿੱਤਾ ਕੀ ਏ ਅੱਬਾ ਤੂੰ ਬਣਾਇਆ ਕੀ ਏ ਮੈਂ ਕਿਹਾ ਚੱਲਿਆ ਨਾ ਨਾ ਸਾਰੀ ਜ਼ਿੰਦਗੀ ਮਿਹਨਤਾਂ ਕਰਦਾ ਰਿਹਾ ਏ ਸਾਰੀ ਜ਼ਿੰਦਗੀ ਮੁਸ਼ਕਤਾਂ ਕਰਦਾ ਰਿਹਾ ਏ ਸਾਰੀ ਜ਼ਿੰਦਗੀ ਮਿਹਨਤ ਕੀਤੀ ਏ ਅੱਜ ਪੁੱਤਰ ਜਵਾਨ ਹੋ ਗਏ ਨੇ ਆਓ ਮਲਕ ਸਾਹਿਬ ਜੁਮਲੇ ਸੁਣਿਆ ਰੇ ਮੇਰੇ ਨਬੀ ਦਾ ਸ਼ਹਿਰ ਮਦੀਨਾ ਆਏ ਹਾਏ ਇੱਧਰ ਵੇਖਿਓ ਮੇਰੇ ਨਬੀ ਦਾ ਸ਼ਹਿਰ ਮਦੀਨਾ ਆਏ ਮੇਰਾ ਨਬੀ ਮਿੰਬਰ ਤੇ ਜਲਵਾ ਫਰਮਾਏ ਹਲਲ ਇਲਾਨ ਸੁਲਤਾਨੀ ਜੁਮਲੇ ਪੜਨ ਲਗਾਏ ਇੱਕ ਸਹਾਬੀ ਆਇਆ ਹੁਣੇ ਨਬੀ ਪਾਕ ਦੇ ਸਾਹਮਣੇ ਮਲਕ ਸਰਵਰ ਸਾਹਿਬ ਉਹਨੇ ਹਾਥੀ ਜੋੜ ਲੈਣੇ ਆਂਦਾ ਕਮਲੀ ਵਾਲੇ ਆ ਮੈਂ ਕੀ ਸ਼ਿਕਾਇਤ ਲੈ ਕੇ ਆਇਆ ਆ ਜਿੰਨੇ ਬਾਬੇ ਬੈਠੇ ਨੇ ਚਿੱਟੀਆਂ ਦਾੜੀਆਂ ਵਾਲੇ ਆ ਮੇਰੇ ਵੱਲ ਸੁਣਿਓ ਜੇ ਆਂਦਾ ਕਮਲੀ ਵਾਲਿਆ ਮੈਂ ਸ਼ਿਕਾਇਤ ਲੈ ਕੇ ਆਇਆ ਵਾਂ ਹਜ਼ੂਰ ਮੈਂ ਅੱਬੇ ਦੀ ਸ਼ਿਕਾਇਤ ਲੈ ਕੇ ਆਇਆ ਵਾਂ ਮੇਰੇ ਨਬੀ ਨੇ ਫਰਮਾਇਆ ਸਹਾਬੀ ਤੇਰੇ ਬਾਪ ਨੇ ਕਿਹੜਾ ਜੁਰਮ ਕੀਤਾ ਏ ਤੇਰੇ ਬਾਪ ਨੇ ਕਿਹੜੀ ਗੱਲ ਕੀਤੀ ਏ ਅੱਜ ਮਲਕ ਸਰਵਰ ਤੇਰੇ ਸੱਤ ਵੀਰ ਬੈਠੇ ਨੇ ਅੱਜ ਵੱਡਾ ਵੀਰਾ ਵੀ ਰੋ ਰਿਹਾ ਏ ਅੱਜ ਛੋਟੇ ਵੀ ਗਮਗੀਨ ਹੋ ਗਏ ਨੇ ਅੱਜ ਸੀਨੇ ਲਾਉਣ ਵਾਲਾ ਕੋਈ ਨਹੀਂ ਰਿਹਾ ਅੱਜ ਥਾਪੜਾ ਦੇਣ ਵਾਲਾ ਕੋਈ ਨਹੀਂ ਰਿਹਾ ਅੱਜ ਮੁਹੱਬਤ ਨਾਲ ਦੁਆਵਾਂ ਕਰਨ ਵਾਲਾ ਕੋਈ ਨਹੀਂ ਰਿਹਾ ਅੱਜ ਵੱਡਾ ਪੁੱਤਰ ਵੀ ਰੋ ਰਿਹਾ ਅੱਜ ਛੋਟੇ ਪੁੱਤਰ ਵੀ ਦੁਆਵਾਂ ਪੇ ਕਰਦੇ ਨੇ ਮੌਲਾ ਸਾਡੇ ਬਾਬੇ ਦੀ ਖੈਰ ਹੋਏ ਮੌਲਾ ਸਾਡੇ ਅੱਬੇ ਦੀ ਕਬਰ ਜੰਨਤ ਬਣਾ ਦੇ ਅੱਜ ਤੇਰਾ ਸਾਰਾ ਇਲਾਕਾ ਆਇਆ ਏ ਮੈਂ ਕੱਲ ਮੁਕਾਨ ਲਗਾ ਨੇੜੇ ਲੈ ਗਿਆ ਜੁਮਲੇ ਸੁਣਿਆ ਰੇ ਆਂਦਾ ਕਮਲੀ ਵਾਲਿਆ ਮੇਰਾ ਅੱਬਾ ਮੇਰੇ ਪੈਸੇ ਖਾਂਦਾ ਏ ਮੇਰਾ ਬਾਪ ਮੇਰੀ ਕਮਾਈ ਖਾਂਦਾ ਏ ਮਲਕ ਸਾਹਿਬ ਜੁਮਲੇ ਕਰੋੜਾਂ ਦੇ ਜੇ ਹੈ ਮੇਰਾ ਅੱਬਾ ਮੇਰੇ ਪੈਸੇ ਖਾਂਦਾ ਏ ਮੇਰੇ ਨਬੀ ਨੇ ਫਰਮਾਇਆ ਥੱਲੇ ਬਹਿ ਜਾ ਜਦੋਂ ਸਹਾਬੀ ਥੱਲੇ ਬਹਿ ਗਿਆ ਬਾਬੇ ਜੁਮਲੇ ਸੁਣਿਓ ਮੇਰੇ ਨਬੀ ਨੇ ਫਰਮਾਇਆ ਜਾ ਇਹਦੇ ਅੱਬੇ ਨੂੰ ਬੁਲਾ ਕੇ ਲੈ ਆਏ ਹਾਏ ਹਾਏ ਇਹਦੇ ਬਾਪ ਨੂੰ ਲੈ ਕੇ ਆ ਜਾ ਇਹਦੇ ਅੱਬੇ ਨੂੰ ਲੈ ਕੇ ਆ ਜਾ ਅੱਜ ਪੁੱਤਰ ਸ਼ਿਕਾਇਤਾਂ ਪਿਆ ਲਾਂਦਾ ਏ ਆਂਦਾ ਮੇਰਾ ਅੱਬਾ ਮੇਰੀ ਕਮਾਈ ਖਾਂਦਾ ਏ ਆਂਦਾ ਮੇਰਾ ਅੱਬਾ ਮੇਰੀ ਦੌਲਤ ਖਾਂਦਾ ਏ ਆਂਦਾ ਮੇਰਾ ਅੱਬਾ ਮੇਰੇ ਪੈਸੇ ਖਾਂਦਾ ਏ ਹੈ ਕੋਟਲੀ ਐਮਾ ਆਲੀਆ ਹੱਲਾ ਦੀ ਕਸਮ ਉਠਾ ਕੇ ਆਨਾ ਵਾ ਹੈਨਾ ਪਿਓਵਾਂ ਨੂੰ ਗਾਲੀਆਂ ਨਾ ਦਵੀ ਹੈਨਾ ਪਿਓਵਾਂ ਨੂੰ ਝਿੜਕਾਂ ਨਾ ਮਾਰੀ ਹੈਨਾ ਪਿਓਵਾਂ ਦੇ ਸਾਹਮਣੇ ਕਦੀ ਉੱਚੀ ਨਾ ਬੋਲੀ ਹੈ ਬਿਮਾਰ ਹੋ ਗਿਆ ਆਈ ਹੈ ਮੰਜੀ ਤੇ ਪਿਆ ਹੋਇਆ ਫਿਰ ਵੀ ਦੁਆਵਾਂ ਪਿਆ ਕਰਦਾ ਏ
ਮੌਲਾ ਮੇਰੇ ਛੋਟੇ ਪੁੱਤਰ ਦੀ ਖੈਰ ਹੋਵੇ, ਮੌਲਾ ਮੇਰੇ ਵੱਡੇ ਪੁੱਤਰ ਦੀ ਖੈਰ ਹੋਵੇ। ਹੈ ਵੱਡਾ ਵੀਰਾ ਤੇਰੇ ਸਾਹਮਣੇ ਖਲੋਤਾ ਏ, ਹਲਲ ਇਲਾਨ ਕਹਿ ਰਿਹਾ ਵਾਂ, ਹਜੇ ਅੱਪਾ ਕੋਈ ਨਹੀਂ, ਹਜੇ ਬਾਪ ਜੁਦਾਈਆਂ ਪਾ ਗਿਆ ਏ। ਰੋ ਰੋ ਕੇ ਪੁੱਤਰ ਪੇ ਕਹਿੰਦੇ ਆ ਜਾ ਚਮਣ ਦਿਵਾਲੀਆ ਬੋਟੇ ਉਦਾਸ ਨੇ। ਬਾਬਾ ਜੀ ਬਾਬਾ ਜੀ ਇੱਧਰ ਵੇਖਿਓ, ਆ ਜਾ ਚਮਣ ਦਿਵਾਲੀਆ ਬੋਟੇ ਉਦਾਸ ਨੇ। ਜਿਸ ਦਿਨ ਦਾ ਟਿਰ ਗਿਆ ਗਲੀਆਂ ਉਦਾਸ ਨੇ, ਆਏ ਹਾਏ ਅੱਜ ਸਾਰੇ ਵੀਰ ਪਿਆਂ ਦੇ ਨੇ। ਜਿਸ ਦਿਨ ਦਾ ਟਿਰ ਗਿਆ ਗਲੀਆਂ ਉਦਾਸ ਨੇ, ਆ ਜਾ ਆ ਜਾ ਚਮਣ ਉਦਾਸ ਨੇ। ਜਿਸ ਦਿਨ ਦਾ ਟੁਰ ਗਿਆ ਅਬੂ ਜੀ ਗਲੀਆਂ ਸੁੰਝੀਆਂ ਹੋ ਗਈਆਂ, ਅਬੂ ਜੀ ਵੇੜੇ ਸੁੰਝੇ ਹੋ ਗਏ, ਅਬੂ ਜੀ ਸਾਡੇ ਵੇੜੇ ਉਜੜ ਗਏ, ਅਬੂ ਜੀ ਸਾਡੀਆਂ ਈਤਾਂ ਮੁੱਕ ਗਈਆਂ, ਅਬੂ ਜੀ ਸਾਡੇ ਚਾਹ ਮੁੱਕ ਗਏ ਨੇ। ਅੱਲਾ ਦੀ ਇੱਜ਼ਤ ਦੀ ਕਸਮ ਏ, ਮਲਕ ਸਾਹਿਬ ਜੁਮਲੇ ਸੁਣਿਆ ਨੇ, ਹਲਲ ਇਲਾਨ ਸੁਲਤਾਨੀ ਕਹਿ ਰਿਹਾ ਏ। ਮੇਰੇ ਨਬੀ ਨੇ ਫਰਮਾਇਆ ਇਹਦੇ ਅੱਬੇ ਨੂੰ ਬੁਲਾ ਕੇ ਲਿਆਓ, ਮਲਕ ਸਾਹਿਬ ਤੇਰੇ ਅੱਥਰੂ ਹੀ ਆ ਗਏ। ਜੁਮਲੇ ਸੁਣਿਆ ਨੇ, ਹੈ ਕਿਵੇਂ ਅੱਬਾ ਤੈਨੂੰ ਚੋਲੀ 'ਚ ਬਿਠਾਉਂਦਾ ਆਉਣਾ, ਕਿਵੇਂ ਬਾਪ ਤੈਨੂੰ ਮੋਢਿਆਂ 'ਤੇ ਝੁਕਦਾ ਆਉਣਾ। ਕਦੀ ਵੱਡੇ ਨਾਲ ਪਿਆਰ ਕਰਦਾ ਪਿਆਰ, ਕਦੀ ਛੋਟੇ ਨਾਲ ਪਿਆਰ ਕਰਦਾ ਪਿਆਰ। ਇਹ ਹਵੇਲੀਆਂ ਬਣਾ ਗਿਆ ਵੇ, ਇਹ ਡੇਰੇ ਬਣਾ ਗਿਆ ਵੇ, ਇਹ ਮੱਝਾਂ ਖਰੀਦ ਕੇ ਦੇ ਗਿਆ। ਆਂਦਾ ਮੇਰੇ ਉਹ ਬੱਚਿਓ, ਮੈਂ ਸ਼ਰੀਕੇ ਵਿੱਚ ਤੁਹਾਨੂੰ ਜ਼ਲੀਲ ਨਹੀਂ ਕਰਾਂਗਾ, ਮੈਂ ਸ਼ਰੀਕੇ ਵਿੱਚ ਤੁਹਾਨੂੰ ਰਸਵਾ ਨਹੀਂ ਕਰਾਂਗਾ। ਮਲਕ ਸਾਹਿਬ ਤੁਹਾਡੇ ਅੱਬੇ ਨੇ ਇੰਝ ਦੀ ਜ਼ਿੰਦਗੀ ਗੁਜ਼ਾਰੀ ਏ, ਅੱਜ ਸ਼ਰੀਕਾ ਵੀ ਦੁਮਾਵਾਂ ਪਿਆ ਕਰਦਾ ਏ, ਅੱਜ ਤੇਰਾ ਪਿੰਡ ਵੀ ਰੋ ਰਿਹਾ ਏ, ਅੱਜ ਬਾਬੇ ਦੇ ਯਾਰ ਵੀ ਰੋ ਰਹੇ ਹਨ। ਬਾਬਾ ਚੰਗੀ ਜ਼ਿੰਦਗੀ ਗੁਜ਼ਾਰ ਗਿਆ ਏ, ਹਜੇ ਅੱਬੇ ਦੇ ਸਾਹਮਣੇ ਨਾ ਬੋਲਿਆ ਰੇ, ਹਜੇ ਅੱਬੇ ਦੀ ਖਿਦਮਤ ਕਰ ਲਿਆ ਰੇ, ਲੱਖਾਂ ਰੁਪਏ ਲੱਗਦੇ ਨਹੀਂ ਤੇ ਲਾ ਛੱਡ, ਆਪਣੇ ਬਾਪ ਨੂੰ ਛੱਡ ਕੇ ਨਾ ਜਾਇਆ ਰੇ, ਆਪਣੇ ਬਾਪ ਨੂੰ ਕੰਡ ਨਾ ਦੇ ਆ ਰੇ। ਹੈ ਸਾਹਮਣੇ ਪੁੱਤਰ ਬੈਠੇ ਨੇ, ਹੱਲਾ ਦੀ ਕਸਮ ਉਠਾ ਕੇ ਆਉਣਾ ਵਾ, ਇਹਨੇ ਬੜੀਆਂ ਲਾਡਾਂ ਨਾਲ ਜਵਾਨ ਕੀਤਾ ਏ, ਇਹਨੇ ਬੜੀਆਂ ਲਾਡਾਂ ਨਾਲ ਤੁਹਾਨੂੰ ਪਾਲਿਆ ਏ, ਇਹ ਪਿੰਡ ਵਿੱਚ ਖਲੋ ਕੇ ਆਉਂਦਾ ਸੀ। ਭਾਈ ਬੱਚਿਓ ਮੇਰੇ ਅੱਠ ਪੁੱਤਰ ਨੇ, ਚਾਚਾ ਜੀ ਮੇਰੇ ਅੱਠ ਪੁੱਤਰ ਨੇ, ਮਾਮਾ ਜੀ ਮੇਰੇ ਅੱਠ ਪੁੱਤਰ ਨੇ, ਇਹਨਾਂ ਕੱਲ੍ਹ ਜਵਾਨ ਹੋ ਜਾਣਾ ਵੇ, ਇਹਨਾਂ ਮੇਰਾ ਸਹਾਰਾ ਬਣ ਜਾਣਾ ਵੇ, ਇਹਨਾਂ ਮੇਰੀ ਕੰਡ ਦਾ ਸਹਾਰਾ ਬਣ ਜਾਣਾ ਵੇ। ਹੈ ਤੁਹਾਡਾ ਬਾਪ ਖੁਸ਼ ਹੁੰਦਾ ਰਿਹਾ, ਤੁਹਾਡਾ ਬਾਪ ਚਾਹ ਕਰਦਾ ਰਿਹਾ ਵੇ, ਉਹਨੇ ਆਖਿਆ ਅੱਲਾ ਨੇ ਮੈਨੂੰ ਅੱਠ ਪੁੱਤਰ ਦਿੱਤੇ ਨੇ, ਅੱਲਾ ਨੇ ਮੈਨੂੰ ਔਲਾਦ ਦਿੱਤੀ ਹੈ, ਹਾਂਜੀ ਔਲਾਦ ਨੇ ਵੀ ਮੁੱਲ ਪਾਇਆ ਹੈ, ਹਾਂਜੀ ਪੁੱਤਰਾਂ ਨੇ ਵੀ ਮੁੱਲ ਪਾਇਆ ਹੈ। ਇਹਨਾਂ ਆਖਿਆ ਅੱਬੂ ਜੀ ਤੁਸੀਂ ਛੱਡ ਕੇ ਤੁਰ ਗਏ ਹੋ, ਅਸੀਂ ਦੋਸਤਮ ਦਵਾ ਰਹੇ ਹਾਂ, ਅਸੀਂ ਲੰਗਰ ਪਕਾ ਰਹੇ ਹਾਂ, ਅਸੀਂ ਸੋਹਣਾ ਖਤਮ ਦਵਾ ਕੇ
ਕੇ ਦੱਸਿਆ ਹਬੂ ਜੀ ਅਸੀਂ ਤੁਹਾਡੇ ਬੱਚੇ ਹਾਂ, ਅਸੀਂ ਤੁਹਾਡੀ ਔਲਾਦ ਹਾਂ। ਆਓ ਮਲਕ ਸਾਹਿਬ ਜਾਓ, ਚਾਰ ਮਿੰਟ ਰਹਿ ਗਏ, ਮੈਂ ਤਕਰੀਰ ਛੱਡਣ ਲਗਾ। ਮੇਰੇ ਨਬੀ ਨੇ ਫਰਮਾਇਆ ਇਹਦੇ ਅੱਬੇ ਨੂੰ ਲੈ ਗਿਆ, ਤੇਰਾ ਮਜਮਾ ਮਲਕ ਸਰਵਰ ਰੋ ਪਿਆ। ਜੁਮਲੇ ਸੁਣਿਆ ਨੇ, ਹੈ ਬਜ਼ੁਰਗ ਬਾਬੇ ਰੋ ਰਹੇ ਨੇ, ਹਲਲ ਐਲਾਨ ਕਹਿ ਰਿਹਾ। ਮੇਰੇ ਨਬੀ ਨੇ ਫਰਮਾਇਆ ਇਹਦੇ ਅੱਬੇ ਨੂੰ ਬੁਲਾ ਕੇ ਲੈ ਆ, ਅੱਜ ਵੇਖ ਪੋਤਰੇ ਬੈਠੇ ਰੋ ਰਹੇ, ਅੱਜ ਵੇਖ ਪੁੱਤਰ ਬੈਠੇ ਰੋ ਰਹੇ, ਹਲਲ ਐਲਾਨ ਕਹਿ ਰਿਹਾ। ਮੇਰੇ ਨਬੀ ਦਾ ਸਹਾਬੀ ਗਿਆ, ਉਹਨੇ ਆਖਿਆ ਬਾਬਾ ਤੈਨੂੰ ਹੀ ਅੱਲਾ ਦਾ ਨਬੀ ਬੁਲਾ ਰਿਹਾ। ਚਾਰ ਪੰਜ ਮਿੰਟ ਰਹਿ ਗਏ, ਫਿਰ ਖਤਮ ਦਵਾਨੇ ਆ, ਫਿਰ ਦੁਆ ਮੰਗਨੇ ਆ, ਹਲਲ ਐਲਾਨ ਕਹਿ ਰਿਹਾ ਵਾ। ਅੱਲਾ ਦੀ ਕਸਮ ਏ ਮੀਆਂ ਮੁਹੰਮਦ ਬਖਸ਼ ਨੇ ਕਲਮ ਉਠਾਈਏ, ਮੀਆਂ ਸਾਹਿਬ ਆਂਦੇ ਨੇ ਵੀਰ ਮੀਰਾ ਦੇ ਹੈ ਦਰਦੀ ਹੁੰਦੇ, ਆਏ ਹਾਏ ਆਏ ਹਾਏ ਹੈ ਵੀਰ ਮੀਰਾ ਦੇ, ਜੀ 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 ਵੀਰ ਮੀਰਾ ਦੇ ਹੈ ਦਰਦੀ ਹੁੰਦੇ, ਵੀਰ ਵੀਰਾਂ ਦੀਆਂ ਬਾਹਾਂ ਹੈ ਬਾਪ ਸਿਰਾਂ ਦੇ, ਹੈ ਬਾਪ ਸਿਰਾਂ ਦੇ। ਅੱਲਾ ਦੀ ਇੱਜ਼ਤ ਦੀ ਕਸਮ ਆਏ ਮਾਇਆ ਲਿਆ, ਅੱਜ ਵੀਰ ਸਾਰੇ ਜਮਾਏ ਹੋਏ ਨੇ, ਅੱਜ ਪੁੱਤਰ ਸਾਰੇ ਜਮਾਏ ਹੋਏ ਨੇ। ਅੱਜ ਮਲਕ ਸਰਵਰ ਸਾਹਿਬ ਮੇਰੇ ਨਾਲ ਆਓ, ਹੈ ਵੀ ਬਾਬੇ ਦਾ ਪੁੱਤਰ ਹੈ, ਇਹ ਵੀ ਪੁੱਤਰ ਹੈ। ਅੱਜ ਸਾਰੇ ਪੁੱਤਰ ਮੇਰੇ ਕੋਲ ਆ ਜਾਇਆ ਨੇ, ਪੱਛੀ ਉਹ ਥੱਲੇ ਬਹਿ ਜਾਇਆ ਨੇ, ਹਲਲ ਐਲਾਨ ਕਹਿ ਰਿਹਾ। ਅੱਜ ਸਾਰਿਆਂ ਵੀਰਾਂ ਨੂੰ ਜਮ੍ਹਾਂ ਕਰ ਗਏ, ਅੱਜ ਸਾਰਿਆਂ ਭਰਾਵਾਂ ਨੂੰ ਜਮ੍ਹਾਂ ਕਰ ਗਏ, ਅੱਜ ਬਾਬੇ ਦੇ ਪੁੱਤਰਾਂ ਨੂੰ ਬੁਲਾ ਗਏ, ਅੱਜ ਸਾਰੀ ਦੁਨੀਆਂ ਦੇ ਸਾਹਮਣੇ ਕਹਿ ਰਿਹਾ ਵਾ, ਹੈ ਵੀਰ ਵੀਰਾਂ ਦੇ। ਹੱਥ ਬੁਲੰਦ ਕਰੋ, ਹੱਥ ਬੁਲੰਦ ਕਰੋ ਸੱਜਾ, ਇੱਕ ਵਾਰੀ ਪੂਰਾ ਮਜਮਾ ਸੱਜਾ ਹੱਥ ਬੁਲੰਦ ਕਰਕੇ, ਸਾਰੀ ਦੁਨੀਆਂ ਵੇਖੇ ਬਾਬੇ ਦੇ ਪੁੱਤਰ ਖਲੋਤੇ ਨੇ, ਹੈ ਵੀਰ ਵੀਰਾਂ ਦੇ ਹੈ ਦਰਦੀ ਹੁੰਦੇ, ਹੈ ਵੀਰ ਵੀਰਾਂ ਦੀਆਂ ਬਾਹਾਂ, ਜੀ ਬਾਬਾ ਜੀ ਬਾਬਾ ਜੀ ਬਾਬਾ, ਵੀਰ ਵੀਰਾਂ ਦੇ ਹੈ ਦਰਦੀ ਹੁੰਦੇ, ਵੀਰ ਵੀਰਾਂ ਦੀਆਂ ਬਾਹਾਂ ਹੈ ਬਾਪ ਸਿਰਾਂ ਦੇ, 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 ਹੈ ਦਾਜ ਮੁਹੰਮਦ ਹੈ, ਮਾਵਾਂ ਠੰਡੀਆਂ ਛਾਵਾਂ ਬਾਪ ਸਿਰਾਂ ਦੇ, ਹੈ ਤਾਜ ਮੁਹੰਮਦ। ਮਲਕ ਸਾਹਿਬ ਤਕਰੀਰ ਮੁੱਕ ਗਈ ਹੈ, ਜੁਮਲੇ ਸੁਣਿਆ ਨੇ, ਮੇਰੇ ਨਬੀ ਫਰਮਾਉਂਦੇ ਨੇ ਬਾਪ ਬਾਪ ਹੈ, ਬਾਪ ਦਾ ਸਾਇਆ ਵੀ ਬੜਾ ਹੈ, ਬਾਪ ਦਾ ਰਹਿਣਾ ਵੀ ਬੜਾ ਹੈ, ਬਾਪ ਦਾ ਜਿਸਮ ਵੀ ਬਰਕਤ ਹੈ, ਬਾਪ ਦਾ ਆਉਣਾ ਵੀ ਬਰਕਤ ਹੈ, ਬਾਪ ਦਾ ਬਹਿਣਾ ਵੀ ਬਰਕਤ ਹੈ। ਸਾਰੇ ਰੋ ਰੋ ਕੇ ਪਿਆ ਦੇਣੇ, ਸਾਨੂੰ ਸੀਨੇ ਲਾਣ ਵਾਲਾ ਜੇ ਪੁੱਤਰ ਅਲਲੇ ਲਾਣ, ਸਾਨੂੰ ਸੀਨੇ ਲਾਣ ਵਾਲਾ ਜੁਦਾਈਆਂ ਅੱਜ ਪਾ ਗਿਆ, ਸਾਨੂੰ ਸੀਨੇ ਲਾਣ ਵਾਲਾ ਜੁਦਾਈਆਂ ਅੱਜ ਪਾ ਗਿਆ, ਸਾਨੂੰ ਸੀਨੇ ਲਾਣ ਵਾਲਾ
ਦਹੀਆਂ ਹਜ ਪਾ ਗਿਆ ਤੇ ਜਿੰਦੜੀ ਸਾਡੀ ਨੂੰ ਰੋਗ ਡਾਡਾ ਲਾ ਗਿਆ ਸਾਨੂੰ ਸੀਨੇ ਲਾਣ ਵਾਲਾ ਇੱਧਰ ਵੇਖੋ ਸਾਨੂੰ ਸੀਨੇ ਲਾਣ ਵਾਲਾ ਜਦਾਹੀਆਂ ਹਜ ਪਾ ਗਿਆ ਸਾਰੇ ਪੁੱਤਰ ਸਟੇਜ ਤੇ ਖਲੋ ਗਏ ਸਾਰੇ ਪਿੰਡ ਨੂੰ ਕਹਿ ਰਹੇ ਨੇ ਹੈ ਪਿੰਡ ਵਾਲਿਓ ਅੱਜ ਹੀ ਅਸੀਂ ਯਤੀਮ ਹੋ ਗਏ ਅੱਜ ਹੀ ਅਸੀਂ ਯਤੀਮ ਹੋ ਗਏ ਅੱਜ ਸਾਡਾ ਪਿਓ ਨਹੀਂ ਰਿਹਾ ਚਾਚਾ ਜੀ ਅੱਜ ਸਾਡਾ ਅੱਪੂ ਵੇੜੇ ਕੋਈ ਨਹੀਂ ਜੇ ਅੱਜ ਮੰਜੀ ਤੇ ਨਜ਼ਰ ਆ ਰਹੀ ਹੈ ਹਜੀ ਉੱਤੇ ਪੈਣ ਵਾਲਾ ਬਾਬਾ ਕੋਈ ਨਹੀਂ ਹਜੀ ਜੁੱਤੀਆਂ ਤੇ ਨਜ਼ਰ ਆ ਰਹੀਆਂ ਨੇ ਹਜੀ ਜੁੱਤੀ ਪਾਉਣ ਵਾਲਾ ਬਾਬਾ ਕੋਈ ਨਹੀਂ ਹਜੇ ਬਾਬੇ ਦੇ ਕੱਪੜੇ ਤੇ ਨਜ਼ਰ ਆ ਰਹੇ ਨੇ ਹਜੇ ਬਾਬਾ ਵਿੱਚ ਕੋਈ ਨਹੀਂ ਰੱਬੇ ਕਾਬਾ ਦੀ ਕਸਮੇ ਜੁਮਲੇ ਸੁਣਿਆ ਰਹੇ ਹਲ ਐਲਾਨ ਆਖ ਰਿਹਾ ਸਾਨੂੰ ਸੀਨੇ ਲਾਣ ਵਾਲਾ ਜਦਾਹੀਆਂ ਅੱਜ ਪਾ ਗਿਆ ਸਾਨੂੰ ਸੀਨੇ ਲਾਣ ਵਾਲਾ ਜਦਾਹੀਆਂ ਅੱਜ ਪਾ ਗਿਆ ਰੱਬੇ ਕਾਬਾ ਦੀ ਇੱਜ਼ਤ ਦੀ ਕਸਮ ਕਾਇਨਾਤ ਆਲਿਆ ਬਾਪ ਬਾਪ ਜੇ ਮੈਂ ਗੱਲ ਮੁਕਾ ਛੱਡੀ ਦੋ ਤਿੰਨ ਮਿੰਟ ਰਹਿ ਕੇ ਜੁਮਲੇ ਸੁਣਿਓ ਹਲ ਐਲਾਨ ਕਹਿ ਰਿਹਾ ਜਿੱਥੇ ਪਿਓ ਕੰਮ ਆਉਂਦਾ ਨਾ ਉੱਥੇ ਚਾਚੇ ਵੀ ਕੰਮ ਨਹੀਂ ਜਿਉਂਦੇ ਜਿੱਥੇ ਬਾਪ ਕੰਮ ਆਉਂਦਾ ਉੱਥੇ ਰਿਸ਼ਤੇਦਾਰ ਵੀ ਕੰਮ ਬੋਲੋ ਕੰਮ ਨਹੀਂ ਆਉਂਦੇ ਬਾਬਾ ਅੱਬਾ ਖਲੋ ਜਾਂਦਾ ਅਗਲੇ ਦਿਨ ਸਿਆਲਕੋਟ ਇੱਧਰ ਵੇਖੋ ਉਹ ਬਹਿ ਜਾ ਬੱਚੇ ਅਗਲੇ ਦਿਨ ਸਿਆਲਕੋਟ ਮਲਕ ਸਾਹਿਬ ਪੁੱਤਰ ਦੀ ਲੜਾਈ ਹੋਈ ਮੈਂ ਤੁਹਾਨੂੰ ਦੱਸਾਂ ਪਿਓ ਕੀ ਚੀਜ਼ ਹੈ ਪਿਓ ਦਾ ਦਿਲ ਕਿਵੇਂ ਦਾ ਪੁੱਤਰ ਨੇ ਨਾ ਕਿਸੇ ਨੂੰ ਪੱਥਰ ਮਾਰਿਆ ਉਹਦਾ ਸਿਰ ਪਾਟ ਗਿਆ ਹੁਣ FIR ਹੋ ਗਈ ਪੁੱਤਰ 'ਤੇ ਪਿਓ ਨੂੰ ਪਤਾ ਲੱਗਾ ਵੀ ਮੇਰੇ ਬੱਚੇ ਦੀ ਲੜਾਈ ਹੋਈ ਹੈ ਮੇਰੇ ਪੁੱਤਰ ਦੀ ਲੜਾਈ ਹੋਈ ਹੈ ਅਤੇ ਪਰਚਾ ਹੋ ਗਿਆ ਇੱਧਰ ਵੇਖਿਓ ਪਿੰਡ ਵਾਲਿਓ ਜਿੱਥੋਂ ਜਿੱਥੋਂ ਆਇਓ ਮੈਂ ਪਿਓ ਦੱਸਣ ਲੱਗਾ ਅੱਜ ਬੁੱਢੀ ਆ ਕੇ ਅੱਗੇ ਹੋ ਗਈ ਹੈ ਪਿਓ ਨੂੰ ਬਾਹਰ ਕੱਢ ਛੱਡਿਆ ਅੱਜ ਪਿਓ ਨੂੰ ਆਉਂਦਾ ਮੇਰੇ ਘਰ ਨਾ ਆਵੀਂ ਅੱਜ ਅੱਬੇ ਨੂੰ ਆਉਂਦਾ ਮੇਰੀ ਹਵੇਲੀ ਨਾ ਆਵੀਂ ਉਹ ਮੈਂ ਕਿਹਾ ਚੱਲਿਆ ਹਵੇਲੀ ਪਿਓ ਦੀ ਹੈ ਤੇਰੀ ਨਹੀਂ ਮਕਾਨ ਅੱਬੇ ਦਾ ਤੇਰਾ ਨਹੀਂ ਬਾਬਾ ਅੱਜ ਜਿੰਨੀ ਦੁਨੀਆ ਬੈਠੀ ਹੈ ਦੋ ਮਿੰਟ ਇਹ ਜਿਹੜੇ ਘਰ ਤੁਸੀਂ ਬੈਠੇ ਹੋ ਨਾ ਇਹ ਅੱਬੇ ਦਾ ਕਿ ਕੋਈ ਨਹੀਂ ਜਿਹੜਾ ਜਿਹੜਾ ਆਉਂਦਾ ਅੱਬੇ ਦਾ ਹੱਥ ਖੜਾ ਕਰੋ ਹਾਂ ਆਹ ਵੇਖ ਲਓ ਜੀ ਸਾਰੀ ਦੁਨੀਆ ਇਹ ਬਜ਼ੁਰਗ ਮੇਰੇ ਬੈਠੇ ਨੇ ਬਾਬਾ ਜਿਹੜੇ ਘਰ ਬੈਠੇ ਆ ਪਿਓ ਦਾ ਘਰ ਹੈ ਅਤੇ ਨੂੰ ਆ ਕੇ ਆਉਂਦੀ ਬਾਬਾ ਮੇਰੇ ਘਰੋਂ ਨਿਕਲ ਜਾ ਮੈਂ ਕਿਹਾ ਤੇਰਾ ਘਰ ਕਿੱਥੋਂ ਹੋਇਆ ਓਏ ਤੂੰ ਆਪਣੇ ਬੰਦੇ ਦੀ ਕਮਾਈ ਅਤੇ ਮਾਣ ਪੀ ਕਰਨੀ ਹੈ ਤੂੰ ਆਪਣੇ ਬੰਦੇ ਦੀ ਕਮਾਈ ਅਤੇ ਮਾਣ ਪੀ ਕਰਨੀ ਹੈ ਆਪਣੇ ਬੰਦੇ ਨੂੰ ਪੁੱਛ ਵੀ ਸਕੂਲ ਦੀਆਂ ਫੀਸਾਂ ਤੇਰਾ ਸਹੁਰਾ ਕਿਵੇਂ ਦਿੰਦਾ ਰਿਹਾ ਬਾਬਾ ਜਦੋਂ ਪੁੱਤਰ ਕਮਾਉਣ ਲੱਗ ਪੈਂਦਾ ਨਾ ਤਾਂ ਬੁੱਢੀ ਪਤਾ ਕੀ ਆਉਂਦੀ ਹੈ ਉਹ ਨਹੀਂ ਜੀ ਹੁਣ ਨਾ ਅੱਬੇ ਨੂੰ ਦਿਆ ਕਰੋ ਪੈਸੇ ਹੁਣ ਨਾ ਤੁਸੀਂ ਭਰਾਵਾਂ ਨਾਲ ਟਾਵਣ ਕਰਿਆ ਕਰੋ ਇੱਧਰ ਵੇਖੋ ਜੇ ਗਰੀਬ ਭਰਾ ਹੀ ਨਾ ਉਹਨੂੰ ਕਦੀ ਨਾ ਛੱਡੀ ਉਹਦੇ ਨਾਲ ਤਾਵਣ ਕਰ ਉਹਦੇ ਨਾਲ ਮੁਹੱਬਤ ਕਰ ਗੱਲ ਮੁੱਕ ਗਈ ਜੁਮਲੇ ਸੁਣਿਆ ਜੇ ਰੱਬੇ ਕਾਬਾ ਦੀ ਕਸਮ ਹੈ ਇਹ ਜਿਹੜੇ ਅਮੀਰ ਹੋ ਕੇ ਅਤੇ ਭਰਾਵਾਂ ਨੂੰ ਛੱਡ ਜਾਂਦੇ ਨੇ ਨਾ ਮਾੜਿਆਂ ਨੂੰ ਮੈਂ ਕਦੀ ਉਹਨਾਂ ਨੂੰ ਸ਼ਾਦਾ ਸ਼ਾਦੋ ਆਬਾਦ ਨਹੀਂ ਜੇ ਵੇਖਿਆ ਮੈਂ ਕਦੀ ਉਹਨਾਂ ਨੂੰ ਤਰੱਕੀ ਕਰਦਿਆਂ ਨਹੀਂ ਜੇ ਵੇਖਿਆ MNA ਬੰਦਾ MNA ਮੈਂ ਨਾਂ ਨਹੀਂ ਲੈਣਾ ਸਿਰਫ ਤੁਹਾਨੂੰ ਦੱਸਣ ਲੱਗਾ MNA ਬੰਦਾ ਮੈਂ ਆਖਿਆ ਚੌਧਰੀ ਸਾਹਿਬ ਮੇਰਾ ਯਾਰ ਸੀ ਮੈਂ ਆਖਿਆ ਚੌਧਰੀ ਸਾਹਿਬ ਤੁਸੀਂ ਕੰਪੇਨ ਵੀ ਨਹੀਂ ਕਰਦੇ ਅਤੇ ਹਾਰਦੇ ਵੀ ਨਹੀਂ ਵੋਟ ਵੀ ਲੈ ਲੈਂਦੇ ਹੋ ਇਹ ਵਜ੍ਹਾ ਕੀ ਹੈ ਤੁਹਾਨੂੰ ਦੱਸਣ ਲੱਗਾ
ਮੈਨੂੰ ਕਹਿਣ ਲੱਗਾ ਸੁਲਤਾਨੀ ਸਾਹਿਬ ਤੇਰੇ ਨਾਲ ਗੱਲ ਕਰਨ ਲੱਗਾ ਤੇ ਸੱਚੀ ਕਰਨ ਲੱਗਾ। ਮੈਂ ਕਿਹਾ ਚੌਧਰੀ ਸਾਹਿਬ ਕਰੋ, ਕਹਿੰਦਾ ਸੁਲਤਾਨੀ ਸਾਹਿਬ ਮੈਨੂੰ ਅੱਲਾਹ ਦੀ ਕਸਮ ਲੱਗ ਜਾਏ ਮੈਂ ਕੰਪੇਨ ਪਤਾ ਕਿਉਂ ਨਹੀਂ ਕਰਦਾ। ਮੈਂ ਕਿਹਾ ਕਿਉਂ? ਆਂਦਾ ਮੇਰੇ ਨੌਂ ਭਰਾ ਨੇ ਸਾਰੇ ਕੰਪੇਨ ਕਰਦੇ ਹੁੰਦੇ ਨੇ, ਆ ਇਲੈਕਸ਼ਨ ਜਿੱਤੇ ਜਾਂਦੇ ਨੇ ਬਰਾਦਰੀ ਦੇ ਸਿਰ ਤੇ, ਇਲੈਕਸ਼ਨ ਜਿੱਤੇ ਜਾਂਦੇ ਨੇ ਭਰਾਵਾਂ ਦੇ ਸਿਰ ਤੇ। ਜਿਹੜੇ ਭਰਾ ਇਕੱਠੇ ਨੇ ਉਹ ਅੱਜ ਵੀ ਚੌਧਰੀ ਨੇ, ਮੇਰੇ ਐਲਾਨ ਸੁਣ ਲਵੋ, ਜਿਹੜੇ ਭਰਾ ਇਕੱਠੇ ਨੇ ਉਹ ਕੱਲ੍ਹ ਵੀ ਚੌਧਰੀ ਨੇ, ਜਿਹੜੇ ਭਰਾ ਇੱਕ ਜਗ੍ਹਾ ਤੇ ਇੱਕ ਸੌ ਵਾਰੀ ਘਾਟਾ ਵਾਧਾ ਹੋ ਸਕਦਾ, ਮਲਕ ਸਰਵਰ ਸਾਹਿਬ ਸੌ ਵਾਰੀ ਭਰਾਵਾਂ ਵਿੱਚ ਹੋ ਸਕਦਾ, ਪਰ ਇੱਕ ਮੁੱਠ ਰਵੋ। ਪਿੰਡ 'ਚ ਕਿਸੇ ਨੂੰ ਮੁੱਲ ਤੀ ਨਾ ਮਿਲੇ ਵੀ ਇਹ ਕੀ ਕਰਦੇ ਨੇ ਆਪਸ 'ਚ, ਪਤਾ ਹੀ ਨਾ ਲੱਗੇ, ਫਿਰ ਤੁਹਾਡੇ ਬਾਪ ਨੇ ਇੱਜ਼ਤ ਦੀ ਜ਼ਿੰਦਗੀ ਗੁਜ਼ਾਰੀ ਹੈ ਪਿੰਡ ਵਿੱਚ, ਗੁਜ਼ਾਰੀ ਹੈ ਕਿ ਨਹੀਂ ਗੁਜ਼ਾਰੀ ਜੀ? ਇੱਜ਼ਤ ਦੀ ਜ਼ਿੰਦਗੀ ਬਾਬਾ ਗੁਜ਼ਾਰ ਕੇ ਗਿਆ ਅਤੇ ਪੁੱਤਰ ਵੀ ਇੱਜ਼ਤ ਨਾਲ ਤੇ ਗੁਜ਼ਾਰਦੇ ਨੇ, ਅਤੇ ਇੰਝ ਹੀ ਗੁਜ਼ਾਰਨਗੇ। ਰਿਸ਼ਤਿਆਂ ਦੀ ਕਦਰ ਕਰ, ਰਿਸ਼ਤਿਆਂ ਦੀ ਕਦਰ ਕਰ, ਮਾਂ ਪਿਓ ਦੀ ਕਦਰ ਕਰ, ਭੈਣਾਂ ਭਰਾਵਾਂ ਦੀ ਕਦਰ ਕਰ। ਭਰਾਵਾਂ ਨੂੰ ਛੱਡ ਕੇ ਨਹੀਂ ਜਾਈਦਾ, ਭਰਾਵਾਂ ਨਾਲ ਤਲਕ ਨਹੀਂ ਤੋੜੀਦਾ, ਭੈਣਾਂ ਨੂੰ ਝਿੜਕ ਨਹੀਂ ਮਾਰੀਦੀ ਕਿ ਹੁਣ ਤੁਸੀਂ ਗਰੀਬ ਹੋ, ਮੇਰੇ ਘਰ ਹੀ ਬੜੀਆਂ ਰਹਿੰਦੀਆਂ। ਉਹ ਕੋਟਲੀ ਐਮਾ ਲਿਆ, ਮੈਂ ਅੱਲਾ ਦੀ ਕਸਮ ਚੁੱਕ ਕੇ ਆਉਣਾ, ਉਹ ਖੁਸ਼ ਨਸੀਬ ਭਰਾ ਜੇ ਜਿਹਦੇ ਵਿਹੜੇ ਭੈਣਾਂ ਹੁੰਦੀਆਂ ਨੇ। ਬੋਲੋ ਹੈ ਇੱਕ ਵਾਰੀ ਜ਼ਰਾ, ਉਹ ਖੁਸ਼ ਨਸੀਬ ਭਰਾ ਹੈ ਜਿਹਦੇ ਵਿਹੜੇ ਭੈਣਾਂ ਵੀ ਆਉਂਦੀਆਂ ਨੇ। ਇਹ ਵੱਡਾ ਪੁੱਤਰ ਹੈ, ਇਹ ਛੋਟਾ ਪੁੱਤਰ ਹੈ, ਇਹ ਛੋਟਾ ਪੁੱਤਰ ਹੈ, ਅੱਗੋਂ ਪੋਤਰੇ ਹੋ ਗਏ ਨੇ ਬਾਬੇ ਦੇ। ਕਸਮ ਖੁਦਾ ਦੀ ਪਿੰਡ ਵਾਲਿਆ, ਤੇਰੀ ਜ਼ਿੰਦਗੀ ਦਾ ਮੁੱਲ ਤਾਂ ਪੈਣਾ ਜੇ ਤੇਰੇ ਤੋਂ ਪਿਓ ਰਾਜ਼ੀ ਗਿਆ, ਤੇਰੀ ਜ਼ਿੰਦਗੀ ਦਾ ਮੁੱਲ ਤਾਂ ਪੈਣਾ ਜੇ ਤੇਰੇ ਤੇ ਮਾਂ ਰਾਜ਼ੀ ਗਈ। ਜੇ ਇਹ ਨਾਰਾਜ਼ ਟੁਰ ਗਏ ਨਾ ਤੇ ਪੂਰਾ ਪਾਕਿਸਤਾਨ ਵੀ ਤੇਰੇ ਖਤਮ 'ਚ ਆ ਗਿਆ ਨਾ, ਤੇ ਮੁੱਲ ਪੈਣਾ, ਮੁੱਲ ਪੈਣਾ ਕੋਈ ਨਹੀਂ, ਕਸਰ ਕੋਈ ਨਹੀਂ ਛੱਡੀ। ਅੱਠਾਂ ਭਰਾਵਾਂ ਨੇ ਮੈਨੂੰ ਮਲਕ ਸਰਵਰ ਸਾਹਿਬ ਦੱਸ ਰਹੇ ਸਨ, ਕਹਿੰਦੇ ਕਰ ਸਾਹਿਬ ਸਾਡੀਆਂ ਸਾਰਿਆਂ ਭਰਾਵਾਂ ਨੇ ਕਸਰ ਨਹੀਂ ਛੱਡੀ, ਖਿਦਮਤ ਕੀਤੀ ਜਿੰਨੀ ਹੋ ਸਕੀ ਹੈ। ਉਹ ਫਿਰ ਦੁਆ ਕਰਨੇ, ਮੌਲਾ ਕੋਈ ਕਮੀ ਰਹਿ ਗਈ ਹੋਈ ਤੇ ਮਾਫ਼ ਕਰੀ, ਅਸੀਂ ਉਂਝ ਹੱਕ ਅਦਾ ਨਹੀਂ ਕਰ ਸਕੇ। ਇਸ ਵਾਸਤੇ ਟਾਈਮ ਮੁਕੰਮਲ ਹੋ ਗਿਆ, ਦੁਆ ਦਾ ਟਾਈਮ ਵੀ ਹੋ ਗਿਆ। ਅੱਲਾ ਪਾਕ ਦੀ ਪਾਕ ਬਾਰਗਾਹ ਦੇ ਅੰਦਰ ਦੁਆ ਕਰਨਾ, ਅੱਲਾ ਮੇਰਾ ਪੜ੍ਹਨਾ, ਤੁਹਾਡਾ ਸੁਣਨਾ ਆਪਣੀ ਪਾਕ ਬਾਰਗਾਹ ਦੇ ਅੰਦਰ ਕਬੂਲ ਫਰਮਾਏ। ਮਾਸ਼ਾਅੱਲਾ ਵਜਦਾਨ ਸਾਊਂਡ ਸਿਸਟਮ ਬੜਾ ਸੋਹਣਾ ਸਾਊਂਡ ਚਲਾਇਆ, ਆਹਲਾ ਸਾਊਂਡ ਚਲਾਇਆ, ਅੱਲਾ ਮਜ਼ੀਦ ਬਰਕਤਾਂ ਤਾਂ ਫਰਮਾਏ। ਜ਼ਿੰਦਗੀ ਰਹੀ ਤਾਂ ਫਿਰ ਗੱਲਾਂ ਕਰਾਂਗੇ। ਲੈ ਉਹ ਯਾਰ ਹਵਾਲੇ ਰੱਬ ਦੇ, ਆਏ ਹਾਏ ਹਾਏ, ਲੈ ਉਹ ਯਾਰ ਹਵਾਲੇ ਰੱਬ ਦੇ, ਅਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋ ਸੀ, ਜਿਸ ਦਿਨ ਫਿਰ ਮਿਲਾਂਗੇ। ਖਤਮੇ ਪਾਕ। اعوذ بالله من الشيطان الرجيم اللهم صل على محمد وعلى ال محمد وبارك وسلم وسلم عليه ربنا ظلمنا انفسنا وان لم تغفر لنا وترحمنا لنكونن من الخاسرين پروردگار عالم میرے کریم اللہ میرے رحیم اللہ میرے عظیم اللہ ستار اللہ غفار اللہ مالک یوم الدین اللہ ਮੇਰੇ ਅੱਲਾ ਮਲਕ ਬਰਾਦਰਾਂ ਨੇ, ਅੱਠਾਂ ਪੁੱਤਰਾਂ ਨੇ ਆਪਣੇ ਵਾਲਦ ਸਾਹਿਬ ਵਾਸਤੇ ਜਿਹੜੀ ਇਹ ਮਹਿਫਿਲ ਸਜਾਈ, ਖਤਮ ਦਿਲਾਇਆ, ਜਿੰਨੀ ਪੜ੍ਹਾਈ ਇਹਨਾਂ ਕੀਤੀ, ਖੁਦ ਕੀਤੀ ਜਾਂ ਲੋਕਾਂ ਨੇ ਕੀਤੀ ਜਾਂ ਮਜਮੇ ਨੇ ਕੀਤੀ, ਮੇਰੇ ਅੱਲਾ ਸਾਰੀ ਪੜ੍ਹਾਈ ਦਾ ਸਵਾਬ ਨਬੀ ਕਰੀਮ ਸੱਲੱਲਾਹੁ ਅਲੈਹੀ ਵਸੱਲਮ ਦੀ ਪਾਕ ਬਾਰਗਾਹ ਦੇ ਅੰਦਰ ਪੇਸ਼ ਕੀਤਾ, ਮੇਰੇ ਅੱਲਾ ਕਬੂਲ ਫਰਮਾਓ। ਮੇਰੇ ਅੱਲਾ ਸਾਰੀ ਕਲਾਮੇ ਪਾਕ ਦਾ ਸਵਾਬ ਨਬੀ ਪਾਕ ਦੇ ਵਾਲਦੈਨ, ਅਸਹਾਬਾ ਕਰਾਮ, ਅਜ਼ਵਾਜੇ ਮੁਤਾਹਰਾਤ, ਆਲੇ ਨਬੀ, ਉਲਾਦੇ ਅਲੀ ਦੀ ਪਾਕ ਬਾਰਗਾਹ ਦੇ ਅੰਦਰ ਪੇਸ਼ ਕੀਤਾ, ਮੇਰੇ ਅੱਲਾ ਕਬੂਲ ਫਰਮਾਇਓ। ਮੇਰੇ ਅੱਲਾ ਜਿੰਨੇ ਕੁਰਾਨੇ ਪਾਕ ਪੜ੍ਹੇ ਗਏ ਨੇ, ਜਿੰਨੀ ਪੜ੍ਹਾਈ ਮੇਰੀ ਮਿਲਕ ਕੀਤੀ ਗਈ ਹੈ, ਲੰਗਰ ਪਕਾਇਆ ਗਿਆ, ਖਰਚ ਕੀਤਾ ਗਿਆ, ਸਭ ਦਾ ਸਵਾਬ
ਮਲਕ ਬਰਾਦਰਾਨ ਮੇਰੇ ਅੱਲਾ ਇਹਨਾਂ ਦੇ ਅੱਬੂ ਜਾਨ ਦੀ ਰੂਹ ਨੂੰ ਸਾਰਾ ਇਸ ਹਾਲੇ ਸਵਾਬ ਪੇਸ਼ ਕੀਤਾ ਮੇਰੇ ਅੱਲਾ ਕਬੂਲ ਫਰਮਾ, ਮੇਰੇ ਅੱਲਾ ਇਹਨਾਂ ਦੇ ਅੱਬੂ ਜਾਨ ਦੀ ਕਾਮਲ ਬਖਸ਼ਿਸ਼ੋ ਮਗਫਰਤ ਫਰਮਾ, ਇਹਨਾਂ ਦੇ ਅੱਬੂ ਜਾਨ ਦੀ ਕਬਰ ਨੂੰ ਜੰਨਤ ਦੇ ਬਾਗਾਂ ਵਿੱਚੋਂ ਬਾਗ ਬਣਾ, ਮੇਰੇ ਅੱਲਾ ਕਸਰ ਕੋਈ ਨਹੀਂ ਛੱਡੀ, ਇੰਤਜ਼ਾਮ ਸੋਹਣਾ ਕੀਤਾ ਨੇ ਮੇਰੇ ਅੱਲਾ, ਜਿਸ ਨੀਯਤ ਨਾਲ ਕੀਤਾ ਨੇ ਮੇਰੇ ਅੱਲਾ, ਇਹਨਾਂ ਦਾ ਇੰਤਜ਼ਾਮ ਕਰਨਾ ਖਤਮ ਦਿਲਾਉਣਾ ਆਪਣੀ ਪਾਕ ਬਾਰਗਾਹ ਦੇ ਅੰਦਰ ਕਬੂਲ ਫਰਮਾਈ। ਇਹ ਜਿੰਨੇ ਬਾਬੇ ਦੇ ਯਾਰ ਬੈਠੇ ਨੇ, ਬਾਬੇ ਦੇ ਰਿਸ਼ਤੇਦਾਰ ਬੈਠੇ ਨੇ, ਤਲਕਦਾਰ ਪੁੱਤਰਾਂ ਦੇ ਤਲਕਦਾਰ ਬੈਠੇ ਨੇ, ਮੇਰੇ ਅੱਲਾ ਇਹ ਬਾਬੇ ਦੀ ਸਿਫਾਰਿਸ਼ ਕਰਨ ਵਾਸਤੇ ਆਏ ਨੇ, ਦੁਆ ਮੰਗਣ ਵਾਸਤੇ ਆਏ ਨੇ। ਇਹਨਾਂ ਵਿੱਚ ਜਿਹੜੇ ਬਜ਼ੁਰਗ ਰੋਏ, ਮੇਰੇ ਅੱਲਾ ਉਹਨਾਂ ਚਿੱਟੀਆਂ ਦਾੜੀਆਂ ਵਾਲਿਆਂ ਦੇ ਅੱਥਰੂਆਂ ਦਾ ਸਦਕਾ ਮੇਰੇ ਅੱਲਾ ਬਾਬੇ ਜੀ ਦੀ ਬਖਸ਼ਿਸ਼ ਫਰਮਾਇਆ ਜਾਏ, ਬਾਬਾ ਜੀ ਦੀ ਬਖਸ਼ਿਸ਼ ਫਰਮਾਇਆ ਜੇ, ਬਾਬਾ ਜੀ ਦੀ ਕਬਰ ਨੂੰ ਜੰਨਤ ਦੇ ਬਾਗਾਂ ਵਿੱਚੋਂ ਬਾਗ ਬਣਾਇਆ ਜੇ। ਇਹ ਜਿੰਨਾ ਮਜਮਾ ਖੜਾ ਬੈਠਾ ਬਹੁਤ ਜ਼ਿਆਦਾ ਮਜਮਾ, ਮੇਰੇ ਅੱਲਾ ਜਿਹਦੇ ਜਿਹਦੇ ਵਾਲਦੈਨ ਦੁਨੀਆ ਤੋਂ ਚਲੇ ਗਏ ਇਸ ਖਤਮ ਦਾ ਸਦਕਾ ਮੇਰੇ ਅੱਲਾ ਉਹਨਾਂ ਦੀ ਵੀ ਬਖਸ਼ਿਸ਼ ਫਰਮਾ, ਮੇਰੇ ਅੱਲਾ ਕੋਹਲੀ ਦੇ ਕਬਰਸਤਾਨ ਅੰਦਰ ਜਿੰਨੇ ਲੋਕ ਦਫਨ ਹੋ ਚੁੱਕੇ ਨੇ ਹੁਣ ਤੱਕ, ਜਿਹਦੇ ਜਿਹਦੇ ਹੋ ਚੁੱਕੇ ਨੇ, ਮੇਰੇ ਅੱਲਾ ਸਾਰਿਆਂ ਦੀ ਬਖਸ਼ਿਸ਼ ਫਰਮਾ, ਪੂਰੇ ਕਬਰਸਤਾਨ 'ਤੇ ਰਹਿਮ ਫਰਮਾ, ਪੂਰੇ ਕਬਰਸਤਾਨ ਵਾਲਿਆਂ ਦੀ ਬਖਸ਼ਿਸ਼ ਫਰਮਾ, ਮੇਰੇ ਅੱਲਾ ਮਲਕ ਸਰਵਰ ਸਾਹਿਬ ਇਹਨਾਂ ਦੇ ਦੂਸਰੇ ਭਾਈ ਅੱਠ ਭਾਈ ਮਾਸ਼ਾਅੱਲਾ, ਮੇਰੇ ਅੱਲਾ ਇਹਨਾਂ ਦੀ ਅੰਮੀ ਨੂੰ ਸਿਹਤ ਤੰਦਰੁਸਤੀ ਅਤਾ ਫਰਮਾ, ਵਾਲਦਾ ਹਯਾਤ ਨੇ ਬਿਮਾਰ ਨੇ, ਮੇਰੇ ਅੱਲਾ ਇਹਨਾਂ ਦੀ ਵਾਲਦਾ ਸਾਹਿਬਾਂ ਨੂੰ ਸਿਹਤ ਤੰਦਰੁਸਤੀ ਅਤਾ ਫਰਮਾ, ਇਹਨਾਂ ਦੀ ਵਾਲਦਾ ਦਾ ਸਾਇਆ ਆਪਣਿਆਂ ਪੁੱਤਰਾਂ ਦੇ ਆਪਣੀਆਂ ਧੀਆਂ ਦੇ ਸਿਰਾਂ ਦੇ ਤਦੇਰ ਕਾਇਮ ਉਦਾਇਮ ਫਰਮਾਈ, ਅਦਲ ਕਰੇ ਤੇ ਥਰ ਥਰ ਕੰਬਣ ਉੱਚੀਆਂ ਸ਼ਾਨਾਂ ਵਾਲੇ, ਫਜ਼ਲ ਕਰੇ ਤੇ ਬਖਸ਼ੇ ਜਾਵਣ ਮੈਂ ਵਰਗੇ ਮੂੰਹ ਕਾਲੇ, ਮੇਰੇ ਅੱਲਾ ਕੋਈ ਖਾਲੀ ਨਾ ਜਾਵੇ ਇਸ ਖਤਮ 'ਚੋਂ, ਕੋਈ ਖਾਲੀ ਨਾ ਜਾਵੇ, ਮੇਰੇ ਅੱਲਾ ਸਭ ਦੀਆਂ ਖਾਲੀ ਜੋਲੀਆਂ ਭਰ ਦੇ, ਸਭ ਦੀਆਂ ਖਾਲੀ ਜੋਲੀਆਂ ਭਰ ਦੇ। ਸੱਲੱਲਾਹੁ ਤਾਲਾ ਅਲਾ ਰਸੂਲੀ ਖੈਰੀ ਹਲਕੀਹੀ ਮੁਹੰਮਦ ਵਾਲਾ ਆਲੀਹੀ ਵਾ ਸਹਾਬੀਹੀ ਅਜਮਾਈਨ ਬਿਰਹਿਮਤਿਕ ਯਾ ਅਰਹਮਰ ਰਾਹਿਮੀਨ।